Hi, welcome back. I am Gursev sir from Gursev Institute, Sri Muksa Sahib. Gursev Institute, ਇੱਕ ਵਾਰ ਫਿਰ ਤੋਂ ਤੁਹਾਡਾ ਬੱਚੇ ਜਿਹੜਾ ਕੀ ਹੈ ਦਿਲੋਂ ਸਵਾਗਤ ਕਰਦਾ ਹੈ। ਮੈਂ ਤੁਹਾਡਾ ਆਪਣਾ ਗੁਰਸੇਵ ਸਰ, ਜਿਵੇਂ ਕਿ ਮੈਂ ਤੁਹਾਡੇ ਨਾਲ ਮਿਸ਼ਨ ਚਲਾਇਆ ਹੋਇਆ ਵੀ ਆਪਾਂ ਜਿਹੜਾ ਕੀ ਹੈ 15 ਦਿਨਾਂ ਦੇ ਵਿੱਚ 20 ਦਿਨਾਂ ਦੇ ਵਿੱਚ ਮਤਲਬ ਪੇਪਰਾਂ ਤੋਂ ਪਹਿਲਾਂ ਜਿਹੜੀ ਕੀ ਹੈ ਤੁਹਾਡੀ ਤਿਆਰੀ ਆ ਉਹ ਮਤਲਬ ਫੁੱਲ ਬਟਾ ਫੁੱਲ ਜਿਹੜੀ ਉਹ ਕਰਵਾਉਣ ਦਾ ਮੈਂ ਤੁਹਾਡੇ ਨਾਲ ਜਿਹੜਾ ਕੀ ਹੈ ਵਾਅਦਾ ਕੀਤਾ ਹੈ। ਠੀਕ ਹੈ, ਸੋ ਇਸੇ ਵਾਅਦੇ ਨੂੰ ਯਾਦ ਰੱਖਦਾ ਹੈ। ਜਿਵੇਂ ਮੈਂ ਤੁਹਾਨੂੰ 10ਵੀਂ ਵਾਲੇ ਬੱਚੇ ਤੁਹਾਨੂੰ ਕਿਹਾ ਸੀ ਵੀ ਇੱਕ ਦਿਨ ਇੰਗਲਿਸ਼ ਦੀ ਵੀਡੀਓ, ਇੱਕ ਦਿਨ ਮੈਥ, ਇੱਕ ਦਿਨ SST ਦੀ, ਇੱਕ ਦਿਨ ਸਾਇੰਸ ਦੀ ਵੀਡੀਓ ਆਇਆ ਕਰੇਗੀ। ਠੀਕ ਹੈ, ਮੈਥ ਦਾ ਬੇਸਿਕ ਸੀ ਜਿਹੜਾ ਉਹ ਆ ਗਿਆ ਸੀ ਤੁਹਾਡਾ। ਠੀਕ ਹੈ, ਬੇਸਿਕ ਜਿਹੜੇ ਕਨਸੈਪਟ ਸੀ ਉਹ ਆ ਗਏ ਸੀ। ਇੰਗਲਿਸ਼ ਦੀ ਵੀਡੀਓ ਆ ਚੁੱਕੀ ਹੈ ਪਹਿਲੇ ਲੈਸਨ ਦੀ, ਅੱਜ ਆਪਾਂ ਜਿਹੜਾ SST ਦਾ ਪਾਰਟ ਪਹਿਲਾ ਜਿਹੜਾ ਬੱਚੇ ਉਹ ਆਪਾਂ ਕਰਨ ਜਾ ਰਹੇ ਹਾਂ। ਠੀਕ ਹੈ, ਸੋ ਦੈਟ ਜ਼ਿਆਦਾ ਟਾਈਮ ਨਾ ਲੈਂਦੇ ਹੈ ਆਪਾਂ ਚੱਲਦੇ ਹਾਂ ਆਪਣੇ ਪਹਿਲੇ ਲੈਸਨ ਦੇ ਵੱਲ। ਛੋਟੇ ਜਿਹੜੇ ਕੀ ਹੈ ਜਿਹੜੇ ਬੱਚੇ ਓਬਜੈਕਟਿਵ ਟਾਈਪ ਕੁਐਸਚਨ ਹੋਣ, ਇਹ ਤੁਹਾਡੇ ਐਗਜ਼ਾਮ ਦੇ ਪੁਆਇੰਟ ਆਫ ਵਿਊ ਤੋਂ ਬਹੁਤ ਜ਼ਰੂਰੀ ਹੈ, ਬਟ ਉਹ ਮੈਂ ਤੁਹਾਨੂੰ ਇੱਕੇ ਵੀਡੀਓ ਦੇ ਵਿੱਚ ਹੀ ਕੰਪਲੀਟ ਕਰਵਾਉਂਗਾ ਬੱਚੇ। ਠੀਕ ਹੈ, ਸੋ ਦੈਟ ਜੁੜੇ ਰਹੋ ਨਾਲ। ਠੀਕ ਹੈ, ਆਪਾਂ ਦੇਖਦੇ ਹਾਂ ਪਹਿਲਾ ਕੁਐਸਚਨ। ਠੀਕ ਹੈ, ਪਹਿਲਾ ਲੈਸਨ। ਠੀਕ ਹੈ, ਦੇਖੋ ਬੱਚੇ ਕੀ ਕਿਹਾ ਉਹਨਾਂ ਨੇ। ਮੈਂ ਸਿਰਫ ਬੱਚੇ ਤੁਹਾਨੂੰ ਉਹੀ ਕੁਐਸਚਨ ਕਰਵਾ ਰਿਹਾ, ਸਿਰਫ ਉਹੀ ਕੁਐਸਚਨ ਜਿਹੜੇ 100% ਆਉਣ ਦੀ ਜਿਹੜੀ ਉਮੀਦ ਹੈ ਪੇਪਰਾਂ ਦੇ ਵਿੱਚ। ਤਾਂ ਸੋ ਦੈਟ ਜੋ ਵੀਡੀਓਜ਼ ਬਣ ਰਹੀਆਂ ਇਹਨਾਂ ਤੋਂ ਵੀ ਹੋਰ ਸ਼ਾਰਟ ਜਿਹੜਾ ਮੈਂ ਤੁਹਾਨੂੰ ਸਿਲੇਬਸ ਕਰਵਾਉਂਗਾ। ਹਾਂ, ਸੱਚਾਈ ਹੈ। ਠੀਕ ਹੈ, ਦੇਖੋ ਬੱਚੇ ਕੀ ਹੈ, ਕੀ ਭਾਰਤ ਭਾਰਤ ਆਪਣਾ ਦੇਸ਼ ਹੈ। ਠੀਕ ਹੈ, ਕੀ ਭਾਰਤ ਇੱਕ ਉਪ ਮਹਾਂਦੀਪ ਹੈ। ਇਸ ਕੁਐਸਚਨ ਦੇ ਵਿੱਚ ਜਿਹੜਾ ਕੀ ਆਪਾਂ ਬੱਚੇ ਸਾਰਾ ਇਹੀ ਦੇਖਾਂਗੇ ਵੀ ਉਪ ਮਹਾਂਦੀਪ ਹੁੰਦਾ ਕੀ ਹੈ, ਅਤੇ ਜੇ ਉਪ ਮਹਾਂਦੀਪ ਹੁੰਦਾ ਤਾਂ ਕੀ ਭਾਰਤ ਇੱਕ ਵਾਕਈ ਉਪ ਮਹਾਂਦੀਪ ਹੈ ਜਾਂ ਨਹੀਂ ਹੈ। ਠੀਕ ਹੈ, ਸੋ ਦੈਟ ਬੱਚੇ ਦੇਖੋ ਕੀ ਕਿਹਾ ਆਇਆ ਭਾਰਤ ਦੀ। ਤੁਹਾਨੂੰ ਪਤਾ ਹੀ ਹੈ ਬੱਚੋ, ਭਾਰਤ ਇੱਕ ਬਹੁਤ ਆਪਣਾ ਜਿਹੜਾ ਮਹਾਨ ਅਤੇ ਵਿਸ਼ਾਲ ਦੇਸ਼ ਹੈ। ਤੁਹਾਨੂੰ ਪਤਾ ਹੀ ਹੈ ਜਿਹੜਾ ਆਪਣਾ ਭਾਰਤ ਹੈ ਬਹੁਤ ਮਹਾਨ ਅਤੇ ਵਿਸ਼ਾਲ ਦੇਸ਼ ਹੈ। ਠੀਕ ਹੈ, ਭਾਰਤ ਦੀ ਵਿਸ਼ਾਲਤਾ, ਵਿਸ਼ਾਲਤਾ ਮਤਲਬ ਇਹ ਬਹੁਤ ਵੱਡਾ ਜਿਹੜਾ ਦੇਸ਼ ਹੈ ਆਪਣਾ ਉਹ, ਅਤੇ ਸਥਿਤੀ ਅਤੇ ਜਿਹੜੀ ਭਾਰਤ ਦੀ ਸਥਿਤੀ ਹੈ ਨਾ, ਵੀ ਜਿੱਥੇ ਭਾਰਤ ਲੋਕੇਟ ਹੈ ਆਪਣਾ, ਜਿੱਥੇ ਆਪਣਾ ਭਾਰਤ ਸਥਿਤ ਹੈ, ਅਤੇ ਇਹਦੀ ਜਿਹੜੀ ਵਿਸ਼ਾਲਤਾ, ਬਹੁਤ ਵੱਡਾ ਦੇਸ਼ ਹੈ, ਅਤੇ ਇਹਦੀ ਜਿਹੜੀ ਸਥਿਤੀ ਹੈ ਹੈ ਨਾ, ਇਹਨਾਂ ਦੇ ਕਾਰਨ ਇਸ ਨੂੰ ਮਤਲਬ ਭਾਰਤ ਨੂੰ ਇੱਕ ਉਪ ਮਹਾਂਦੀਪ ਦਾ ਦਰਜਾ ਦਿੱਤਾ ਗਿਆ ਹੈ। ਉਪ ਮਹਾਂਦੀਪ ਦਾ ਦਰਜਾ ਦਿੱਤਾ ਗਿਆ। ਇੱਥੋਂ ਤੱਕ ਪਤਾ ਲੱਗ ਗਿਆ ਬੱਚੇ ਵੀ ਭਾਰਤ ਇੱਕ ਵਾਕਈ ਉਪ ਮਹਾਂਦੀਪ ਹੈ। ਜਿਹੜਾ ਕੁਐਸਚਨ 'ਚ ਪੁੱਛਿਆ ਸੀ ਵੀ ਕੀ ਭਾਰਤ ਇੱਕ ਮਹਾਂਦੀਪ ਹੈ, ਮਤਲਬ ਸੋਰੀ ਉਪ ਮਹਾਂਦੀਪ ਹੈ, ਤਾਂ ਵਾਕਈ ਭਾਰਤ ਇੱਕ ਉਪ ਮਹਾਂਦੀਪ ਹੈ। ਕਿਉਂ ਹੈ, ਕਾਰਨ ਪਤਾ ਲੱਗਿਆ ਬੱਚਿਓ, ਇੱਕ ਤਾਂ ਬਹੁਤ ਵੱਡਾ ਦੇਸ਼ ਹੈ, ਦੂਜੀ ਗੱਲ ਜਿਹੜੀ ਇਹਦੀ ਸਥਿਤੀ ਹੈ ਜਿੱਥੇ ਇਹ ਸਥਿਤ ਹੈ ਉਹਦੇ ਕਾਰਨ ਜਿਹੜਾ ਕੀ ਹੈ ਇਹ ਆਪਦਾ ਜਿਹੜਾ ਕੀ ਹੈ ਇਸ ਨੂੰ ਉਪ ਮਹਾਂਦੀਪ ਦਾ ਦਰਜਾ ਦਿੱਤਾ ਗਿਆ। ਠੀਕ ਹੈ, ਅੱਗੇ ਦੇਖੋ ਬੱਚਿਓ, ਉਪ ਮਹਾਂਦੀਪ ਉਹ ਵਿਸ਼ਾਲ ਮਤਲਬ ਵੱਡਾ ਅਤੇ ਸੁਤੰਤਰ ਇਲਾਕਾ। ਸੁਤੰਤਰ ਇਲਾਕੇ ਦਾ ਮਤਲਬ ਹੁੰਦਾ ਵੀ ਮਤਲਬ ਆਪਦੀ ਮਨਮਰਜ਼ੀ ਦਾ ਮਾਲਕ ਹੁੰਦਾ। ਸੁਤੰਤਰ ਮਤਲਬ ਉੱਥੇ ਕੋਈ ਮਤਲਬ ਕੀ ਹੈ, ਕੋਈ ਵੀ ਰੈਸਟ੍ਰਿਕਸ਼ਨ ਨਹੀਂ ਹੁੰਦੀ ਬੱਚੇ। ਠੀਕ ਹੈ, ਉਪ ਮਹਾਂਦੀਪ ਉਹ ਵਿਸ਼ਾਲ, ਉਹ ਬਹੁਤ ਵੱਡਾ ਅਤੇ ਸੁਤੰਤਰ ਇਲਾਕਾ ਹੁੰਦਾ। ਕਿਹੜਾ, ਹੁਣ ਦੇਖਦੇ ਹਾਂ ਆਪਾਂ ਕਿਹੜਾ ਹੁੰਦਾ ਹੈ, ਜਿਸ ਦੇ ਭੂ ਭਾਗ ਭੂ ਭਾਗ ਹੁੰਦਾ ਮਤਲਬ ਭੂਮੀ, ਮਿੱਟੀ, ਧਰਤੀ ਦਾ ਜਿਹੜਾ ਹਿੱਸਾ। ਠੀਕ ਹੈ, ਉਹਨੂੰ ਭੂ ਭਾਗ ਕਹਿੰਦਾ ਬੱਚੋ, ਦੀਆਂ ਸੀਮਾਵਾਂ ਦੀਆਂ, ਉਹਨਾਂ ਦੀਆਂ ਜਿਹੜੀਆਂ ਸੀਮਾਵਾਂ ਹੁੰਦੀਆਂ। ਠੀਕ ਹੈ ਬੱਚਿਓ, ਸੀਮਾਵਾਂ ਦਾ ਮਤਲਬ ਕੀ ਹੁੰਦਾ, ਜਿਵੇਂ ਮੰਨ ਲਓ ਆਪਣੇ ਬਾਉਂਡਰੀ ਹੈ ਭਾਰਤ ਪਾਕਿਸਤਾਨ ਦੇ ਵਿਚਾਲੇ, ਕੀ ਇੱਕ ਬਾਉਂਡਰੀ ਆਉਂਦੀ ਹੈ ਹਨਾ, ਤਾਂ ਉਹਨਾਂ ਨੂੰ ਆਪਾਂ ਜਿਵੇਂ ਸੀਮਾ ਕਹਿ ਦਿੰਦੇ ਹਾਂ, ਭਾਰਤ ਪਾਕਿਸਤਾਨ ਦੇ ਵਿਚਕਾਰਲੀ ਸੀਮਾ ਹਨਾ। ਤਾਂ ਆਪਾਂ ਜਿਵੇਂ ਕਹਿ ਦਿੰਦੇ ਹਾਂ ਬੱਚੇ, ਜਿਵੇਂ ਵਾਹਗਾ ਬਾਰਡਰ ਹੈ ਹਨਾ, ਆਪਾਂ ਕਹਿ ਦਿੰਦੇ ਹਾਂ ਵਾਹਗਾ ਬਾਰਡਰ ਜਿਹੜਾ ਪੰਜਾਬ ਮਤਲਬ ਆਪਣਾ ਜਿਹੜਾ ਪੰਜਾਬ ਹੈ ਹਨਾ, ਪੰਜਾਬ ਉੱਧਰੋਂ ਲਾਹੌਰ ਹਨਾ ਮਤਲਬ ਪਾਕਿਸਤਾਨ ਦੇ ਵਿੱਚ ਲਾਹੌਰ ਰਹੇਗਾ, ਮਤਲਬ ਉਹਦੀ ਜਿਹੜੀ ਕੀ ਹੈ ਭਾਰਤ ਪਾਕਿਸਤਾਨ ਦੀ ਜਿਹੜੀ ਸੀਮਾ ਤੇ ਸਥਿਤ ਹੈ ਵਾਹਗਾ ਬਾਰਡਰ, ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਹਨਾ। ਜਿਸ ਦੇ ਭੂ ਭਾਗ ਦੀਆਂ ਸੀਮਾਵਾਂ ਵੱਖੋ ਵੱਖਰੀਆਂ ਮਤਲਬ ਅਲੱਗ ਅਲੱਗ ਸਥਲ ਆਕ੍ਰਿਤੀਆਂ ਠੀਕ ਹੈ, ਸਥਲ ਵੀ ਮਤਲਬ ਭੂਮੀ ਹੁੰਦੀ ਹੈ, ਸਥਲ ਆਕ੍ਰਿਤੀਆਂ ਦੁਆਰਾ ਬਣਾਈਆਂ ਜਾਂਦੀਆਂ ਹਨ। ਇਹਨਾਂ ਦੀਆਂ ਜਿਹੜੀਆਂ ਸੀਮਾਵਾਂ ਉਹ ਵੱਖੋ ਵੱਖਰੀਆਂ ਬਣਾਈਆਂ ਜਾਂਦੀਆਂ ਬੱਚੋ। ਠੀਕ ਹੈ, ਤੁਸੀਂ ਵੇਖਿਆ ਨਾ ਵੀ ਬਾਉਂਡਰੀਜ਼ ਆ ਜਿਹੜੀ ਕਦੇ ਉੱਪਰ ਆਇਆ ਉੱਪਰ ਹੋ ਗਈ, ਕਦੇ ਨੀਚੇ ਹੋ ਗਈ, ਉੱਪਰ ਹੋ ਗਈ, ਨੀਚੇ ਹੋ ਗਈ, ਹੈ ਨਾ। ਮਤਲਬ ਕੀ ਹੈ ਵੀ ਆਕ੍ਰਿਤੀਆਂ ਜਿਹੜੀਆਂ ਸਥਲ ਆਕ੍ਰਿਤੀਆਂ ਜਿਸ ਦੇ ਭੂ ਭਾਗ ਦੀਆਂ ਸੀਮਾਵਾਂ ਵੱਖੋ ਵੱਖਰੀਆਂ ਸਥਲ ਆਕ੍ਰਿਤੀਆਂ ਦੁਆਰਾ ਬਣਾਈਆਂ ਜਾਂਦੀਆਂ ਹਨ, ਅਤੇ ਜੋ ਇਸ ਨੂੰ ਆਸ ਪਾਸ ਦੇ ਖੇਤਰਾਂ ਤੋਂ ਅਲੱਗ ਕਰਦੀਆਂ ਹਨ। ਕੁਛ ਨਹੀਂ ਸਮਝਣ ਵਾਲੀ ਗੱਲ ਬੱਚੋ, ਸਮਝਣ ਵਾਲੀ ਗੱਲ ਸਿਰਫ ਇੰਨੀ ਹੈ ਵੀ ਇਹ ਜਿਹੜਾ ਉਪ ਮਹਾਂਦੀਪ ਉਹ ਇਲਾਕਾ ਹੁੰਦਾ ਹੈ, ਮਤਲਬ ਇਹਦੇ 'ਤੇ ਕੋਈ ਕਿਸੇ ਦੀ ਰੈਸਟ੍ਰਿਕਸ਼ਨ ਨਹੀਂ ਹੁੰਦੀ, ਇਹਦੇ 'ਤੇ ਕਿਸੇ ਦਾ ਕੋਈ ਬੱਚੇ ਦਬਾਅ ਨਹੀਂ ਹੁੰਦਾ। ਠੀਕ ਹੈ, ਇੱਕ ਸੁਤੰਤਰ ਇਲਾਕਾ ਹੁੰਦਾ ਅਤੇ ਬਹੁਤ ਵੱਡਾ ਇਲਾਕਾ ਹੁੰਦਾ। ਠੀਕ ਹੈ, ਉਪ ਮਹਾਂਦੀਪ ਉਹ ਹਿੱਸਾ ਹੁੰਦਾ ਹੈ ਜਿਹੜਾ ਜਿਹਦੀਆਂ ਸੀਮਾਵਾਂ, ਜਿਹਦੀਆਂ ਬਾਉਂਡਰੀਆਂ, ਠੀਕ ਹੈ, ਜਿਹਦੀਆਂ ਸੀਮਾਵਾਂ ਕੀ ਹੈ ਉਸ ਨੂੰ ਇੱਕ ਕਿਸੇ ਦੂਜੇ ਦੇਸ਼ ਨਾਲੋਂ ਹੈ ਨਾ ਅਲੱਗ ਕਰਦੀਆਂ ਹੋਣ। ਠੀਕ ਹੈ, ਆਸ ਪਾਸ ਦੇ ਖੇਤਰਾਂ ਤੋਂ ਅਲੱਗ ਕਰਦੀਆਂ ਹੋਣ, ਮਤਲਬ ਜਿਹੜਾ ਆਸੇ ਪਾਸੇ ਜਿਹੜਾ ਖੇਤਰ ਹੁੰਦਾ ਹੈ ਉਹਦੇ ਤੋਂ ਅਲੱਗ ਹੈ ਨਾ,
मान लो इधर की है कोई चीज, कोई एक भाग इधर है, कोई चीज एक भाग इधर है, विचाले खाली जगह उन्होंने उस मतलब एक उपमान दी कहते हैं। ठीक है बच्चों, हुण समझो मेन एक तुसी भारत बारे बहुत कुछ नॉलेज लोगे। बच्चों देखो की क्या है, इन्होंने भारत न मतलब जो अपना इंडिया, ठीक है बच्चे कन्फ्यूज हो जाते थोड़ा जहा भारत के पंजाब के देखो बच्चे जितने आप रह रहे हैं, है ना, इतने रह रहे हैं तो अपना पंजाब है, अपने पंजाब के 22 जिले है। ठीक है, अपना जो पंजाब है वह भारत देश के विच है, अपना देश भारत है पर अपना राज जिन्हों पर स्टेट कह रहे हैं वह पंजाब है। ठीक है, अगे देखो बच्चे भारत को उत्तर दिशा, ठीक है चार दिशावां देखो बच्चों किवें किवें होंदियां है बच्चे, ये तो बहुत कन्फ्यूजन होंगी सर, पछम कि पूर्व कि आ उपरला हों बच्चे ये उत्तर होंगे है। ठीक है, आ दखन इतों तक तो बच्चों कोई कन्फ्यूजन नहीं होती, कोई डाउट नहीं होता, उत्तर दखन तुम कर लेने पर तुम यही नहीं पता लगता तुम पछम पूर्व या पूर्व पछम तुम उल्ट पुलट कर देने, उल्ट पुलट भी करना बच्चे देखो उत्तर दखन पछम इधर होंगे पूर्व, हम कई बच्चे इधर पूर्व कर देंगे इधर पछम कर देंगे ये जो मैं तो डेस्ट ट्रिक लैके देखो बच्चों आप लिखते हैं पप्पू, आप पप्पू कहने ना पप्पू किसका नाम है, हूँ यू की कर दो डिवाइड कर दो, यू की कर दो डिवाइड कर दो भाग, पप्पे अर्धक तो पप्पे दलैंकड़, पप्पे अर्धक पछम इधर रह गया, पप्पे दलैंकड़ पूर्व उधर रह गया, बस यही ट्रिक है, पप्पे अर्धक पप्पे दलैंकड़ पप्पू, पप्पे अर्धक इधर पछम रह जाऊंगा इधर पूर्व रह जाऊंगा बच्चों। ठीक है, ये अपनी ट्रिक सी आई बच्चों। ठीक है, हूँ नहीं मतलब ये कन्फ्यूजन है, भारत को उत्तर दिशा में मतलब इधरले पास, उत्तर दिशा मतलब इधरले पास, उत्तर तुम्हें पता ही है बच्चे हिमालय, हिमालय तुम सारे ने नाम सुने होना जो हिमालय पर्वत अपने, हिमालय तो पार उत्तर इस तो एक क्वेश्चन होर बच्चे बनता भी जिहड़ा की है हिमालय पर्वत है ना, हिमालय पर्वत पता लग गया भी भारत के उत्तर दिशा च है, मतलब भारत के इधरले पास उत्तर दिशा च है। ठीक है, तो उत्तर दिशा में हिमालय तो पार मतलब हिमालय तो परे है ना, हिमालय तो पार अगील कुनलुन कराकोरम हिंदू कुश हिंदू कश और जासकर यह जो पर्वत है ये सारिया बच्चों देखो पर्वत श्रेणी है। ठीक है, ये सारिया पर्वत श्रेणी है। ठीक है, यू की कर देना है तिब्बत तो अलग कर देनी है, किए तो तुम देखियो जो बच्चे जाके इंडिया के मैप के जाके निहारे जो भारत के मैप के उसे तिब्बत कितने गया। ठीक है, उसे जाके देख लो जी। ठीक है, मतलब इन्होंने तिब्बत तो अलग कर दें, हिमालय तो पार है यह सारिया अगील कुनलुन कराकोरम हिंदू कश ते जासकर। ठीक है, ये सारिया हिमालय तो परले पासे है, ये सारिया पर्वत श्रेणिया हिमालय के परले पासे है। ठीक है, जिवें मैं इत्थे तुहानू थोड़ा बना के दे दिंदा, मान लो इंडिया है इत्थे इत्थे अपना की है हिमालय पर्वत है ना, हिमालय पर्वत तो इधरले पासे जिहड़ियां की है सारिया की रह जांदियां अपनियां जिहड़ियां की है आ जिहड़ियां जिहड़ियां पर्वत श्रेणियां दे नाम लिखे आ ये रह जांदियां, ये भारत नूं तिब्बत तो अलग कर देंदियां। इन्ना याद रखना भी जां तुसीं बच्चे ये भी लिख सकते हो उत्तर दिशा में हिमालय तो पार वालियां पर्वत श्रेणियां भारत नूं तिब्बत तो अलग कर देंदियां, सौखा इस तरह कर लो करना था। ठीक है, अगे देखो बच्चे दक्षण दिशा में, दक्षण जिहड़ी दिशा है ना हुण इत्थे आ गया आपां। ठीक है, थले जिधर तुसीं वेखोगे की है नीचे भारत के जमा नीचे तुसीं वेखियो जे हिंद महासागर है। ठीक है, हिंद महासागर इत्थे आ जांदा। ठीक है, तो हिंद महासागर के देखा ना तुम श्रीलंका स्थित है ना, देखियो जो जाके जो तुम भारत के थले पूछ जी लगी वे रहे हो ना श्री वो श्रीलंका। ठीक है, वह कौन अलग करता है, देखो दक्षण दिशा में, दक्षण दिशा में पाक जल डमरू, पाक जल डमरू, पाक जल डमरू जी मनार की खाड़ी है बच्चों। ठीक है, मनार की खाड़ी, पाक जल डमरू तो मनार की खाड़ी जी की है इसनों की कर दी बच्चे श्रीलंका तो अलग करते हैं। ठीक है, भारत के दक्षण के पाक जल डमरू है तो मनार की खाड़ी है ना, ये दोनों की है ये इनू श्रीलंका तो अलग कर दिया। ठीक है, नैक्सट देखो बच्चों पूर्व होने गल हो रही है बच्चों पूर्व की। ठीक है, पूर्व है जो पूर्व दिशा में, पूर्व दिशा में जो की है बच्चे अराकान योमा, अराकान योमा जोड़ा है यू की है म्यांमार, म्यांमार जिन्हों को म्यांमार कह रहे हैं, बर्मा भी इस का नाम है बच्चों। म्यांमार की है एक देश का नाम है, ये ना समझो म्यांमार पता नहीं की है, म्यांमार को बर्मा भी कह दिया। ठीक है, तो मतलब पूर्व में होने गल इधर की हो रही है, पूर्व के जोड़ा की है अराकान योमा। ठीक है, ये की है भारत को जोड़ा की है म्यांमार तो बर्मा तो अलग करते हैं, मतलब जो म्यांमार है ना म्यांमार से बर्मा एक चीज है बच्चे इस गल का ध्यान रखना। ठीक है, एक देश का नाम है भारत का जो पूर्व है ना इधर के पास एक अराकान योमा, अराकान योमा जो अराकान योमा ना वो भारत को म्यांमार से बर्मा मतलब म्यांमार
ਪੱਛਮ ਦੇ ਵਿੱਚ ਕੀ ਹੁੰਦਾ ਹੈ ਥਾਰ ਮਾਰਕ ਦਾ ਜਿਹੜਾ ਇਸ ਨੂੰ ਕੀ ਹੈ ਬੱਚੋ ਉਹ ਪਾਕਿਸਤਾਨ ਤੋਂ ਅਲੱਗ ਕਰਦਾ ਪਾਕਿਸਤਾਨ ਤੋਂ ਅਲੱਗ ਕਰਦਾ ਦੇਖੋ ਬੱਚੋ ਇਹ ਅੱਜ ਦਾ ਪਹਿਲਾ ਕੁਐਸਚਨ ਸੀ ਠੀਕ ਹੈ ਦੂਜਾ ਵੀ ਕਰਵਾਉਣਾ ਫਿਰ ਆਪਾਂ ਅਗਲਾ ਤੀਜਾ ਵੀ ਕਰਦੇ ਹਾਂ ਠੀਕ ਹੈ ਕਰਦੇ ਹਾਂ ਦੇਖੋ ਥੋੜ੍ਹਾ ਜਿੰਨਾ ਕੁ ਲੋਜਿਕ ਲੱਗਦਾ ਮੈਂ ਲਵਾ ਦਿੰਦਾ ਠੀਕ ਹੈ ਵਿਦ ਲੋਜਿਕ ਅਗਲੀਆਂ ਵੀਡੀਓ ਜਿਹੜੀਆਂ ਹੋਣਗੀਆਂ ਵਿਦ ਲੋਜਿਕ ਸਮਝਾਇਆ ਕਰੂੰਗਾ ਕਦੇ ਵੀ ਨਹੀਂ ਭੁੱਲੋਗੇ ਠੀਕ ਹੈ ਬੱਚੋ ਉੱਤਰ ਵਿੱਚ ਦੇਖੋ ਉੱਤਰ ਵਿੱਚ ਹਿਮਾਲਿਆ ਹੈ ਨਾ ਹੁਣ ਤੁਸੀਂ ਇਹਦੇ 'ਤੇ ਲੋਜਿਕ ਲਾ ਸਕਦੇ ਹੋ ਵੀ ਹਿਮਾਲਿਆ ਪਰਬਤ ਜਿਹੜਾ ਬਹੁਤ ਵੱਡਾ ਹੈ ਨਾ ਬਹੁਤ ਵੱਡਾ ਹੈ ਨਾ ਤਾਂ ਬਹੁਤ ਵੱਡਾ ਤਾਂ ਭਾਰਾ ਵੀ ਹੋਊਗਾ ਤਾਂ ਠੀਕ ਹੈ ਮੰਨ ਲਓ ਆਪਣੇ ਉੱਪਰ ਕੋਈ ਜ਼ਿਆਦਾ ਭਾਰ ਦਿੱਤਾ ਜਾਵੇ ਤਾਂ ਆਪਾਂ ਕਹਿੰਦੇ ਹਾਂ ਉੱਤਰ ਹੈ ਨਾ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਉੱਤਰ ਦੇ ਵਿੱਚ ਜਿਹੜਾ ਹਿਮਾਲਿਆ ਮਤਲਬ ਹਿਮਾਲਿਆ ਕਿਹੜੇ ਪਾਸੇ ਉੱਤਰ 'ਚ ਹਿਮਾਲਿਆ ਦਾ ਭਾਰ ਬਹੁਤ ਹੈ ਇੰਡੀਆ ਨੂੰ ਕਹਿੰਦਾ ਭਾਰਤ ਨੂੰ ਕਹਿੰਦਾ ਭਰਾਵਾ ਉੱਤਰ ਠੀਕ ਹੈ ਉੱਤਰ ਦੇ ਵਿੱਚ ਹਿਮਾਲਿਆ ਕੀ ਜਿਹੜਾ ਉੱਤਰ ਜੂਗਾ ਠੀਕ ਹੈ ਅੱਗੇ ਦੇਖੋ ਰਾਜੇ ਦੱਖਣ ਵਿੱਚ ਅੱਗੇ ਗੱਲ ਹੋਈ ਸੀ ਦੱਖਣ ਵਿੱਚ ਦੱਖਣ 'ਚ ਪਾਕ ਜਲ ਡਮਰੂ ਹੈ ਨਾ ਪਾਕ ਜਲ ਡਮਰੂ ਹੈ ਨਾ ਤੇ ਪਾਕ ਜਲ ਡਮਰੂ ਅਤੇ ਮਨਾਰ ਦੀ ਖਾੜੀ ਅਤੇ ਮਨਾਰ ਦੀ ਖਾੜੀ ਦੱਖਣ 'ਤੇ ਤੁਸੀਂ ਇਹ ਲੋਜਿਕ ਲਾ ਸਕਦੇ ਹੋ ਦੁਖਣਾ ਹੈ ਨਾ ਕੋਈ ਚੀਜ਼ ਦੁਖਦੀ ਹੈ ਤਾਂ ਮੰਨ ਲਓ ਬੱਚੇ ਆਪਣੇ ਕੋਲ ਕੋਈ ਬੰਦਾ ਆ ਕੇ ਡਮਰੂ ਵਜਾਉਣ ਲੱਗ ਜਾਏ ਹੈ ਨਾ ਤਾਂ ਆਪਣਾ ਕੀ ਸਿਰ ਦੁਖਣ ਲੱਗ ਜਾਂਦਾ ਹੈ ਨਾ ਤਾਂ ਦੱਖਣ ਨੂੰ ਤੁਸੀਂ ਇਸ ਤਰ੍ਹਾਂ ਜਲ ਡਮਰੂ ਨਾਲ ਲੋਜਿਕ ਲਾ ਸਕਦੇ ਹੋ ਠੀਕ ਹੈ ਬੱਚਿਓ ਤੇ ਇਹ ਸ਼੍ਰੀਲੰਕਾ ਤੋਂ ਅਲੱਗ ਕਰਦਾ ਠੀਕ ਹੈ ਇਹਨੂੰ ਤੁਸੀਂ ਕਹੋ ਇਹਨੂੰ ਤੁਸੀਂ ਕੀ ਕਹੋਗੇ ਭਰਾਵਾ ਜਿਹੜਾ ਡਮਰੂ ਹੈ ਨਾ ਉਹ ਸ਼੍ਰੀਲੰਕਾ ਜਾ ਕੇ ਵਜਾਲਾ ਮੇਰਾ ਸਿਰ ਦੁਖਦਾ ਦੱਖਣ ਹੋ ਗਿਆ ਦੁਖਦੇ ਤੋਂ ਦੱਖਣ ਹੋ ਗਿਆ ਡਮਰੂ ਤੋਂ ਜਲ ਡਮਰੂ ਹੋ ਗਿਆ ਤੇ ਸ਼੍ਰੀਲੰਕਾ ਜਾ ਕੇ ਵਜਾਲਾ ਠੀਕ ਹੈ ਤੇ ਸ਼੍ਰੀਲੰਕਾ ਅਲੱਗ ਹੋ ਜਾਊਗਾ ਠੀਕ ਹੈ ਤੇ ਇਸ ਨੂੰ ਜਿਹੜਾ ਕੀ ਹੈ ਬੱਚਿਓ ਉਸ ਤੋਂ ਬਾਅਦ ਆ ਗਈ ਗੱਲ ਜੀ ਆਪਣੀ ਪੂਰਬ ਦੀ ਕਿਹਦੀ ਪੂਰਬ ਦੀ ਹੈ ਨਾ ਤਾਂ ਪੂਰਬ ਦੇ ਵਿੱਚ ਕੀ ਹੈ ਬੱਚਿਓ ਪੂਰਬ ਵਿੱਚ ਕੀ ਹੈ ਅਰਾਕਾਨ ਯੋਮਾ ਅਰਾਕਾਨ ਅਰਾਕਾਨ ਕਾਨ ਤੋਂ ਕੰਨ ਲਾ ਲਓ ਅਰਾਕਾਨ ਕਾਨ ਤੋਂ ਬੱਚੇ ਕੀ ਲੱਗ ਜੂਗਾ ਤੁਹਾਡਾ ਕੰਨ ਲੱਗ ਜੂਗਾ ਠੀਕ ਹੈ ਅਰਾਕਾਨ ਕੰਨ ਤੋਂ ਕੀ ਬਣ ਜੂਗਾ ਮਯਾਮਾਰ ਬਰਮਾ ਹੈ ਨਾ ਪੂਰਬ ਪੂਰਬ ਠੀਕ ਹੈ ਪੂਰਬ ਅਰਾਕਾਨ ਕਾਨ ਜਿਹੜਾ ਕੀ ਹੈ ਮਯਾਮਾਰ ਬਰਮਾ ਠੀਕ ਹੈ ਬਰਮਾ ਠੀਕ ਹੈ ਮਯਾਮਾਰ ਬਰਮਾ ਆ ਗਿਆ ਤੋ ਅਰਾਕਾਨ ਠੀਕ ਹੈ ਮਿਆਂਮਾਰ ਠੀਕ ਹੈ ਮਤਲਬ ਮੀਆਂ ਤੋਂ ਮਾਰ ਠੀਕ ਹੈ ਕਾਨ ਕੰਨ ਤੇ ਮਾਰ ਠੀਕ ਹੈ ਕਾਨ ਤੋਂ ਕੀ ਬਣ ਜੂਗਾ ਮਾਰ ਕੰਨ ਤੇ ਮਾਰ ਠੀਕ ਹੈ ਤੇ ਕੰਨ ਤੇ ਮਾਰਤਾ ਤਾਂ ਉਹ ਆਪ ਹੀ ਅਲੱਗ ਹੋ ਜੂਗਾ ਠੀਕ ਹੈ ਬੱਚੇ ਠੀਕ ਹੈ ਕੰਨ ਤੇ ਮਾਰਤਾ ਤਾਂ ਉਹ ਆਪ ਹੀ ਅਲੱਗ ਹੋ ਜੂਗਾ ਠੀਕ ਹੈ ਪੂਰਬ ਦੇ ਵਿੱਚ ਠੀਕ ਹੈ ਉਸ ਤੋਂ ਬਾਅਦ ਬੱਚੇ ਜਿਹੜਾ ਕਿ ਪੱਛਮ ਪੱਛਮ ਦੇ ਵਿੱਚ ਥਾਰ ਮਾਰੂਥਲਾ ਪੱਛਮ ਦੇ ਵਿੱਚ ਕੌਣ ਹੈ ਥਾਰ ਮਾਰੂਥਲਾ ਜਿਹੜਾ ਪਾਕਿਸਤਾਨ ਤੋਂ ਅਲੱਗ ਕਰਦਾ ਠੀਕ ਹੈ ਤਾਂ ਮਤਲਬ ਇਹ ਪੱਛਮ ਦੇ ਵਿੱਚ ਪਾਕਿਸਤਾਨ ਤੋਂ ਤੁਸੀਂ ਇਹ ਲੋਜਿਕ ਲਾ ਸਕਦੇ ਹੋ ਭਾਰਤ ਦੇ ਪੱਛਮ ਦਿਸ਼ਾ ਦੇ ਵਿੱਚ ਪਾਕਿਸਤਾਨ ਹੈ ਠੀਕ ਹੈ ਤੁਸੀਂ ਇਹ ਦੇਖੋ ਆਪਣੇ ਬੱਚੇ ਰੋਜ਼ ਦੇਖੋ ਕਿੰਨੇ ਸ਼ਹੀਦ ਹੋ ਰਹੇ ਕਿੰਨੇ ਫੌਜੀ ਸ਼ਹੀਦ ਹੋ ਰਹੇ ਆ ਪਾਕਿਸਤਾਨ ਜਿਹੜੀ ਆਪਣੀ ਸੀਮਾ ਹੈ ਨਾ ਤਾਂ ਤੁਸੀਂ ਪਾਕਿਸਤਾਨ ਨੂੰ ਇਹ ਕਹਿ ਸਕਦੇ ਹੋ ਵੀ ਪਿੱਛੋਂ ਉੱਤਰ ਪੱਛਮ ਤੋਂ ਕੀ ਆ ਜੂਗਾ ਪਿੱਛੋਂ ਉੱਤਰ ਪਾਕਿਸਤਾਨ ਨੂੰ ਕਹੋ ਭਰਾਵਾ ਪਿੱਛੋਂ ਉੱਤਰ ਠੀਕ ਹੈ ਤੇ ਨਹੀਂ ਤਾਂ ਤੁਸੀਂ ਮਾਰੂਥਲ 'ਚ ਮਾਰ ਦਾਂਗੇ ਠੀਕ ਹੈ ਮਾਰੂਥਲ 'ਚ ਤੁਹਾਨੂੰ ਪਤਾ ਹੀ ਹੈ ਪਾਣੀ ਦੀ ਬਹੁਤ ਘਾਟ ਹੁੰਦੀ ਹੈ ਠੀਕ ਹੈ ਤਾਂ ਬੱਚਿਓ ਇਸ ਤਰ੍ਹਾਂ ਤੁਸੀਂ ਇਹਦੇ 'ਤੇ ਲੋਜਿਕ ਲਾ ਸਕਦੇ ਹੋ ਅੱਗੇ ਸੈਕਿੰਡ ਕੁਐਸਚਨ ਜਿਹੜਾ ਕੀ ਹੈ ਮੈਂ ਤੁਹਾਨੂੰ ਉਹ ਕਰਵਾਉਣਾ ਠੀਕ ਹੈ ਇਹ ਯੂਟਿਊਬ ਵਾਲੇ ਬੱਚੇ ਜਿਹਨਾਂ ਨੇ ਸਕਰੀਨ ਸ਼ੋਟ ਲੈਣਾ ਸਕਰੀਨ ਸ਼ੋਟ ਲੈ ਲਓ ਠੀਕ ਹੈ ਤਾਂ ਮੈਂ ਅਗਲਾ ਜਿਹੜਾ ਨੈਕਸਟ ਕੁਐਸਚਨ ਹੈ ਨਾ ਉਹ ਮੈਂ ਲਿਖਣ ਜਾ ਰਿਹਾ ਠੀਕ ਹੈ ਤਾਂ ਆਪਾਂ ਨੈਕਸਟ ਕੁਐਸਚਨ ਲਿਖਦਾ ਮੈਂ ਠੀਕ ਹੈ ਬੱਚਿਓ ਇਹਨੂੰ ਉਤਾਰ ਲਓ ਸਕਰੀਨ ਸ਼ੋਟ ਲੈ ਲਓ ਠੀਕ ਹੈ ਸਕਰੀਨ ਸ਼ੋਟ ਲੈ ਕੇ ਆਰਾਮ ਨਾਲ ਉਤਾਰ ਲਿਜੇ ਠੀਕ ਹੈ ਕੋਈ ਦਿੱਕਤ ਨਹੀਂ ਬੱਚਿਓ ਠੀਕ ਹੈ ਮੈਂ ਤੁਹਾਨੂੰ ਫਿਰ ਵੀਡੀਓ ਦੇ ਐਂਡ ਦੇ ਵਿੱਚ ਮੈਂ ਤੁਹਾਨੂੰ ਫਿਰ ਜਿਹੜੀ ਕੀ ਹੈ ਇੱਕ ਖੁਸ਼ਖਬਰੀ ਸੁਣਾਊਂਗਾ ਠੀਕ ਹੈ ਜੁੜੇ ਰਹੋ ਬੱਚੇ ਮੇਰੇ ਨਾਲ ਠੀਕ ਹੈ ਬਹੁਤ ਕੁਛ ਲੈ ਕੇ ਆਇਆ ਬੱਚੇ ਮੇਰੇ ਕੋਲ ਤੁਹਾਡੇ ਵਾਸਤੇ ਬਹੁਤ ਕੁਛ ਹੈ ਠੀਕ ਹੈ ਮੇਰੇ ਕੋਲ ਕਮੀ ਨਹੀਂ ਹੈ ਬੱਚੇ ਤੁਹਾਡੇ ਵਾਸਤੇ ਬਹੁਤ ਕੁਛ ਹੈ ਤੁਹਾਡੇ ਵਾਸਤੇ ਮੇਰੇ ਕੋਲ ਬਸ ਮਸਲਾ ਤਾਂ ਕੀ ਹੈ ਬੱਚੇ ਜੁੜੇ ਰਹੋ ਠੀਕ ਹੈ ਅਤੇ ਆਨੰਦ ਮਾਣਦੇ ਰਹੋ ਇੰਜੋਏ ਕਰੋ ਲਾਈਫ ਨੂੰ ਪੜ੍ਹਾਈ ਦੀ ਜਿਹੜੀ ਕੀ ਹੈ ਟੈਨਸ਼ਨ ਨਹੀਂ ਲੈਣੀ ਬਿਲਕੁਲ ਵੀ ਠੀਕ ਹੈ ਜਦੋਂ ਗੁਰਸੇਵ ਸਾਹਿਬ ਤੁਹਾਡੇ ਨਾਲ ਤਾਂ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ ਗੀ ਠੀਕ ਹੈ ਸੋ ਦੈਟ ਬੱਚੋ ਧਿਆਨ ਦੇਣਾ ਬੱਚੇ ਮੇਰਾ ਇੱਕੋ ਇੱਕ ਉਦੇਸ਼ ਹੀ ਹੈ ਇਹਨਾਂ ਵੀਡੀਓ ਨੂੰ ਲਿਆਉਣ ਦਾ ਜਿਹੜੇ ਵਿਚਾਰੇ ਬੱਚੇ ਜਿਹੜੇ ਕੀ ਹੈ ਕੋਚਿੰਗ ਦੀਆਂ ਫੀਸਾਂ ਦੇ ਕੇ ਟਿਊਸ਼ਨ ਫੀਸਾਂ ਦੇ ਕੇ ਨਹੀਂ ਪੜ੍ਹ ਸਕਦੇ ਕਮ ਸੇ ਕਮ ਉਹਨਾਂ ਦਾ ਜਿਹੜਾ ਕੀ ਹੈ ਬੱਚੇ ਇਹ ਪੜ੍ਹਾਈ ਹੋ ਜਾਏ ਹੈ ਨਾ ਤੋ ਸੋ ਦੈਟ ਬੱਚੋ ਵੱਧ ਤੋਂ ਵੱਧ ਸਹਿਯੋਗ ਦੇ ਗੁਰਸੇਵ ਸਾਹਿਬ ਦਾ ਠੀਕ ਹੈ ਤਾਂ ਆਪਾਂ ਨੈਕਸਟ ਕੁਐਸਚਨ ਹੈ ਜਿਹੜਾ ਉਹ ਦੇਖਦੇ ਹਾਂ ਠੀਕ ਹੈ ਨੈਕਸਟ ਕੁਐਸਚਨ ਕੀ ਕਹਿੰਦਾ ਬੱਚੋ ਨੈਕਸਟ ਕੁਐਸਚਨ ਹੈ ਜਿਹੜਾ ਨਾਲ ਨਾਲ ਸਮਝਦੇ ਚੱਲੇ ਬੱਚੇ ਨਾਲ ਉਤਾਰ ਦੇ ਚੱਲੇ ਠੀਕ ਹੈ ਨੈਕਸਟ ਕੁਐਸਚਨ ਬੱਚੋ ਕਹਿੰਦਾ ਹੈ ਕੁਐਸਚਨ ਨੰਬਰ 2 ਹੈ ਨਾ ਕੁਐਸਚਨ ਨੰਬਰ 2 ਕੀ ਕਹਿੰਦਾ ਬੱਚੋ ਭਾਰਤੀ ਸੱਭਿਆਚਾਰ ਆਪਾਂ ਜਿਵੇਂ ਪੰਜਾਬੀ ਪੇਂਡੂ ਸੱਭਿਆਚਾਰ ਕਹਿ ਦਿੰਦੇ ਹਾਂ ਉਸੇ ਤਰ੍ਹਾਂ ਭਾਰਤ ਦਾ ਵੀ ਸੱਭਿਆਚਾਰ ਹੈ ਬੱਚੇ ਉਹ ਠੀਕ ਹੈ ਭਾਰਤੀ ਮਤਲਬ ਭਾਰਤੀ ਸੱਭਿਆਚਾਰ ਵਿੱਚ ਕਿਸ ਤਰ੍ਹਾਂ ਦੀਆਂ ਅਨੇਕਤਾਵਾਂ ਮਿਲਦੀਆਂ ਹਨ ਭਾਰਤ ਦਾ ਜਿਹੜਾ ਸੱਭਿਆਚਾਰ ਹੈ ਨਾ ਬੱਚਿਓ ਅਨੇਕਤਾਵਾਂ ਦਾ ਮਤਲਬ ਹੁੰਦਾ ਕੋਈ ਚੀਜ਼
एकता होंगी है कोई चीज इको जी होनी पर अनेकता होंगी है अनेकता मतलब वो कई चीजा का जो मिश्रण होना अनेकताव क्या जाता है ना मतलब जिसे दो या दो ज्यादा चीजा हो अनेकताव अनेक आप कह रहे मेरे को अनेक तरीके है ठीक है अनेक तरीके मतलब कई तरीके है ठीक है तो भारत का जो सभ्याचार है वो किस तरह अनेकताव मिलती हैं भी वो क्यों जो फर्क है जो की फर्क है जो सू देखने मिलते हैं तो देखो बच्चे ये आंसर थोड़े सामने लिखन जा रहे हैं देखो की क्या है बच्चे इन्होंने भारत दे की क्या है देखो ध्यान समझ बच्चे ठीक है भारत दे वक्ख वक्ख भारत दे जिहड़े की है वक्ख वक्ख इलाकों विच भारत दे वक्ख वक्ख इलाकों विच मतलब राजे वक्ख वक्ख मतलब अलग अलग इलाकों विच जिहड़ा की है बच्चे वख वख जातियां वख वख जातियां अते वख वख जातियां अते धर्मां दे जिहड़े लोग है ना वख वख जातियां अते वख वख धर्मां दे लोग रहिंदे हन देखो बच्चो तुसी बाली दूर ना जाओ भारत देश ते ना जाओ तुसी आपदे पिंड दे विच ही देख लो है ना पिंड दे विच ही देख लो गांडियां दे विच ही देख लो नेड़े ही देख लो है ना मतलब की है भी आपां की है देखो आपां पिंड दे विच जिहड़ा देखो 70-75% दी जिहड़ी आबादी इंडिया दी ओह पेंडू समाज दे विच रहिंदी है खास करके आपां ज्यादा की है पेंडू समाज नाल जिहड़ा की है लिंक रखदे आ तुसी बाली दूर ना जाओ तो पिंड दे विच ही देख लो बच्चे किन्ने तरह दे धर्मां दे लोग नहीं मिलदे की तुहाडे सारे पिंड दे विच इक्को तरह दे लोग ही रहिंदे इक्को धर्म दे लोग ही रहिंदे आ नहीं ना मतलब की है हर पिंड दे विच जे आपणे पिंड दे विच रह सकदे तां इंडिया बहुत वड्डा ठीक है तां इंडिया दे जिहड़े वख वख मतलब जातां की अपने पिंड दे विच इक्को जात दे लोग रहिंदे आ सारे अलग अलग जातां दे लोग रहिंदे आ हना मतलब भारत दे वख वख इलाकां इलाका मतलब हुंदा थावां मतलब खेतर वख वख इलाकां विच वख वख जातियां वख वख थावां होणगीआं वख वख जातां दे लोग रहिणगे उत्थे वख वख धर्मां दे लोग वी रहिणगे ठीक है तो सो दैट बच्चो इस पॉइंट नूं अंडरस्टैंड करना ठीक है दे रहिंदे हन हना रहिंदे हन जिस कारण इन्हां दी बोली जिस कारण जिहड़ा कि बच्चो इन्हां दी बोली पहरावे रहन सहन आते खान पीन संबंधी भिन्नता पाई जाती है तो बच्चे देखो जिदे कारण की होंगे तुम खाण पीन से तो बड़ी दूर ना जाओ तो गुआढ़ियों की देख लो बच्चे है ना तो मतलब उत्थे की है गुआढ़ियों की देख लो भी गुआढ़ियों के की है गुआढ़ियों के घर के बच्चे की है हर रोज अपने की है जो अपने सब्जी बनी है तो मतलब ये गुआढ़ियों के भी उही बनी होगी मतलब खाण पीन है इन्हना जिदे कारण की अलग अलग जातियां धर्म के लोग रेंगे जिदे कारण की होंगे इन्हों की बोली है ना इन्हों की बोली भी नहीं रलती होंगी पहरावा भी नहीं रलता हों मतलब हर एक धर्म की अड बोली होंगी है उन्हों का अलग अलग पहरावा होंगे उन्होंने अड अड रीति रिवाज होंगे अड अड उन्होंने त्यौहार होंगे सारा कुछ अलग अलग होंगे है ना तो उन्होंने रहन सहन भी अलग होगा तो खाण पीन संबंधी भी जी की भिन्नता इतने वर्ड आया बच्चे भिन्नता पाई जाती है भिन्नता पाई जाती मतलब अलग अलग जो कि फर्क देखा जा सकता भिन्नता का मतलब ये है ठीक है नैक्सट देखो बच्चो इन्हना इन्हों के लोग गीत इन्हों के लोग गीत मेले त्यौहार है ना अते रीति रिवाज त्यौहार अते रीति रिवाज भी वक् वक् है ना तो वक् वक् है ठीक है बच्चे देखो तो हर एक धर्म है जिहड़ा है ना जिवें आपां की सिख धर्म की गुरुद्वारे जांदा है ना तो उत्थे गुरबाणी पढ़ता है ना इसे तरह मुसलमान कित्थे जांदे आ है ना मसीतां दे विच जांदे आ है ना इसे तरह बच्चे मसीतां दे विच जाके की है
ਕੁਰਾਨ ਪੜ੍ਹਦੇ ਹੈ ਨਾ। ਤਾਂ ਇਸੇ ਤਰ੍ਹਾਂ ਬੱਚਿਓ ਹਰ ਇੱਕ ਧਰਮ ਦੀ ਜਿਹੜੀ ਕਿ ਅਲੱਗ ਅਲੱਗ ਪਹਿਚਾਣ ਹੈ। ਪੰਜਾਬੀ ਹੈ ਜਿਹੜਾ ਆਪਣਾ ਪੰਜਾਬੀ ਸੱਭਿਆਚਾਰ ਹੈ, ਆਪਾਂ ਕੀ ਆ ਗਿੱਧਾ ਕਰਦੇ ਹਾਂ, ਭੰਗੜਾ ਕਰਦੇ ਹਾਂ, ਹੈ ਨਾ, ਸਭ ਕੁਛ ਕਰਦੇ ਹਾਂ। ਇਸੇ ਤਰ੍ਹਾਂ ਕੀ ਹੈ ਨੇਕ ਧਾਵਾਂ ਪਾਈਆਂ ਜਾਂਦੀਆਂ। ਤਾਂ ਆਪਣੇ ਜਿਵੇਂ ਆਪਾਂ ਦੀਵਾਲੀ ਮਨਾਉਂਦੇ ਹਾਂ ਤਾਂ ਕਈ ਧਰਮ ਇਹੋ ਜਿਹੇ ਜਿਹੜੇ ਦੀਵਾਲੀ ਨਹੀਂ ਮਨਾਉਂਦੇ, ਹੈ ਨਾ। ਤਾਂ ਮਤਲਬ ਅਲੱਗ ਅਲੱਗ ਧਰਮਾਂ ਦੇ ਲੋਕ ਗੀਤ ਵੀ ਅਲੱਗ ਅਲੱਗ ਹੋਣਗੇ, ਉਹਨਾਂ ਦੇ ਮੇਲੇ ਵੀ ਅਲੱਗ ਅਲੱਗ ਹੋਣਗੇ। ਜਿਵੇਂ ਮੁਸਲਮਾਨ ਕੀ ਬਕਰੀਦ ਜ਼ਿਆਦਾ ਹੈ ਨਾ ਮਨਾਉਂਦੇ ਆ, ਹੈ ਨਾ, ਉਸੇ ਤਰ੍ਹਾਂ ਤਿਉਹਾਰ ਵੀ ਅਲੱਗ ਅਲੱਗ ਹੋਣਗੇ ਅਤੇ ਉਹਨਾਂ ਦੇ ਰੀਤੀ ਰਿਵਾਜ਼ ਵੀ ਅਲੱਗ ਅਲੱਗ ਹੋਣਗੇ। ਜਿਵੇਂ ਤੁਸੀਂ ਦੇਖੋ ਵੀ ਵਿਆਹ ਸ਼ਾਦੀ ਹੁੰਦੀ ਹੈ ਤਾਂ ਹਰ ਇੱਕ ਦਾ ਕੀ ਹੈ ਰੀਤੀ ਰਿਵਾਜ਼, ਰਸਮਾਂ ਅਲੱਗ ਅਲੱਗ ਹੁੰਦੀਆਂ। ਆਪਾਂ ਕਹਿ ਦਿੰਦੇ ਨਾ ਯਾਰ ਤੁਹਾਡੇ ਵਿਆਹ 'ਤੇ ਐਂ ਹੁੰਦਾ, ਸਾਡੇ ਸਾਡੇ ਨਹੀਂ ਹੁੰਦਾ, ਆਪਾਂ ਕਹਿ ਦਿੰਦੇ, ਹੈ ਨਾ। ਤਾਂ ਸੋ ਦੈਟ ਸਾਰੀਆਂ ਚੀਜ਼ਾਂ ਰੀਤੀ ਰਿਵਾਜ਼ ਵੀ ਜਿਹੜੇ ਅਲੱਗ ਅਲੱਗ ਹੋ ਜਾਂਦੇ, ਹੈ ਨਾ, ਵੱਖ ਵੱਖ ਹਨ। ਠੀਕ ਹੈ ਬੱਚਿਓ, ਭਾਰਤ ਵਿੱਚ 187 ਭਾਸ਼ਾਵਾਂ ਬੋਲੀਆਂ ਜਾਂਦੀਆਂ। ਹੁਣ ਦੇਖ ਲਓ ਬੱਚੋ ਕਿੰਨੀਆਂ ਇਹ 187 ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਤੇ ਆਪਾਂ ਕੀ ਹੈ, ਜਿਵੇਂ ਆਪਾਂ ਕੱਲੀ ਕੀ ਹੈ ਪੰਜਾਬੀ ਹੀ ਬੋਲਦੇ ਹਾਂ, ਹੈ ਨਾ। ਤਾਂ 187 ਭਾਸ਼ਾਵਾਂ ਇਹੋ ਜਿਹੀਆਂ ਜਿਹੜੀਆਂ ਸਾਰੇ ਭਾਰਤ ਦੇ ਵਿੱਚ ਬੋਲੀਆਂ ਜਾਂਦੀਆਂ ਬੱਚੋ, ਠੀਕ ਹੈ। ਜਿਹਨਾਂ ਵਿੱਚੋਂ 97% ਭਾਗ ਵਿੱਚ ਜਿਨ੍ਹਾਂ ਵਿੱਚੋਂ 97% ਭਾਗ ਵਿੱਚ ਸਿਰਫ 23 ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ, ਠੀਕ ਹੈ। ਕੀ ਕਿਹਾ ਹੈ, ਭਾਰਤ ਦੇ ਵਿੱਚ ਟੋਟਲ 187 ਭਾਸ਼ਾਵਾਂ ਬੋਲੀਆਂ ਜਾਂਦੀਆਂ। ਕਿੰਨੀਆਂ? 187 ਭਾਸ਼ਾਵਾਂ ਬੋਲੀਆਂ ਜਾਂਦੀਆਂ। 187 ਭਾਸ਼ਾਵਾਂ ਤਾਂ ਬੱਚੇ ਬੋਲੀਆਂ ਜਾਂਦੀਆਂ, ਹੈ ਨਾ। ਪਰ ਜਿਹੜਾ 97% ਭਾਗ ਹੈ ਨਾ, ਉਹਦੇ 'ਚ ਸਿਰਫ 23 ਭਾਸ਼ਾਵਾਂ ਬੋਲੀਆਂ ਜਾਂਦੀਆਂ। ਮਤਲਬ ਆਹ 23 ਭਾਸ਼ਾਵਾਂ ਬਹੁਤ ਫੇਮਸ ਹੈ ਜਿਹੜੀਆਂ ਇੰਡੀਆ ਦੇ 97% ਭਾਗ 'ਚ ਬੋਲੀਆਂ ਜਾਂਦੀਆਂ। ਸਿਰਫ ਕਿੰਨਾ ਰਹਿ ਗਿਆ? 3% ਰਹਿ ਗਿਆ। ਬਾਕੀ ਹੁਣ ਦੇਖ ਲਓ 187 'ਚੋਂ, ਮਤਲਬ ਜੇ ਆਪਾਂ 23 ਨੂੰ ਹੈ ਨਾ ਘਟਾਉਣੇ ਆ, ਹੈ ਨਾ, ਤਾਂ ਮਤਲਬ ਕੀ ਰਹਿ ਜਾਂਦਾ? ਤਾਂ 164 ਭਾਸ਼ਾਵਾਂ ਰਹਿ ਗਈਆਂ। ਬਾਕੀ ਦਾ 3% ਹਿੱਸੇ 164 ਭਾਸ਼ਾਵਾਂ ਬੋਲੀਆਂ ਜਾਂਦੀਆਂ। ਤਾਂ 97% ਦੇ ਵਿੱਚ 23 ਭਾਸ਼ਾਵਾਂ ਬੋਲੀਆਂ ਜਾਂਦੀਆਂ, ਠੀਕ ਹੈ। ਇਹ ਇਹਨਾਂ ਦਾ ਅੰਕੜਾ, ਠੀਕ ਹੈ ਬੱਚੇ, ਠੀਕ ਹੈ, ਯਾਦ ਰੱਖਣਾ ਇਸ ਚੀਜ਼ ਨੂੰ, ਠੀਕ ਹੈ। ਤਾਂ ਉਸ ਤੋਂ ਬਾਅਦ ਕੀ ਹੈ ਰਾਜੇ, ਸੰਵਿਧਾਨ ਵਿੱਚ ਜਿਹੜਾ ਭਾਰਤ ਦਾ ਆਪਣਾ ਸੰਵਿਧਾਨ ਹੈ, ਹੈ ਨਾ, ਤਾਂ ਕੀ ਕਿਹਾ ਹੋਇਆ ਸੰਵਿਧਾਨ ਦੇ ਵਿੱਚ? ਕੀ ਹੈ ਜਿਹੜਾ ਕੀ ਹੈ ਬੱਚੇ ਸੰਵਿਧਾਨ 'ਚ, ਇਹ ਤੁਹਾਡੇ ਨੌਲੇਜ ਵਾਸਤੇ ਵੀ ਗੱਲ ਹੈ ਬੱਚਿਓ। ਸੰਵਿਧਾਨ 'ਚ ਜਿਹੜਾ ਕੀ ਹੈ 22 ਭਾਸ਼ਾਵਾਂ, ਸੰਵਿਧਾਨ 'ਚ ਜਿਹੜਾ ਕੀ ਹੈ 22 ਭਾਸ਼ਾਵਾਂ ਨੂੰ ਹੀ ਮਾਨਤਾ ਦਿੱਤੀ ਗਈ ਹੈ, ਠੀਕ ਹੈ। ਮਾਨਤਾ ਪ੍ਰਾਪਤ ਹੈ, ਮਾਨਤਾ ਪ੍ਰਾਪਤ ਹੈ। 187 ਭਾਸ਼ਾਵਾਂ ਭਾਵੇਂ ਬੋਲੀਆਂ ਜਾਂਦੀਆਂ, ਪਰ ਜੇ ਇੰਡੀਆ ਦੇ ਸੰਵਿਧਾਨ ਦੀ ਗੱਲ ਕਰੀਏ ਤਾਂ ਬੱਚੇ ਸਿਰਫ 22 ਭਾਸ਼ਾਵਾਂ ਬੋਲੀਆਂ ਜਾਂਦੀਆਂ। 22 ਭਾਸ਼ਾਵਾਂ ਮਤਲਬ 22 ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ, ਇਸ ਗੱਲ ਦਾ ਧਿਆਨ ਰੱਖਣਾ। 22 ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ, ਧਿਆਨ ਰੱਖਣਾ ਇਸ ਗੱਲ ਦਾ। ਬੋਲੀਆਂ ਭਾਵੇਂ 187 ਜਾਂਦੀਆਂ, ਪਰ ਜਿਹਨਾਂ ਨੂੰ ਮਾਨਤਾ ਦਿੱਤੀ ਗਈ ਹੈ ਤਾਂ ਮਾਨਤਾ ਬੱਚੇ ਕੀ ਹੈ ਸਿਰਫ 22 ਭਾਸ਼ਾਵਾਂ ਨੂੰ ਦਿੱਤੀ ਗਈ ਹੈ, ਇਸ ਗੱਲ ਦਾ ਧਿਆਨ ਰੱਖਣਾ, ਠੀਕ ਹੈ। ਨੈਕਸਟ ਦੇਖੋ ਬੱਚੋ, ਅੱਗੇ ਕੀ ਕਿਹਾ ਹੈ, ਸੱਚ ਤਾਂ ਇਹ ਹੈ ਸੱਚ ਤਾਂ ਇਹ ਹੈ ਕਿ ਭਾਰਤੀ ਲੋਕਾਂ, ਜਿਹੜੇ ਭਾਰਤੀ ਲੋਕ ਹੁੰਦੇ ਆ ਬੱਚੇ ਆਪਣੇ, ਜਿਹੜੇ ਆਪਾਂ ਹੈ ਨਾ ਭਾਰਤ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਭਾਰਤੀ ਲੋਕਾਂ, ਭਾਰਤੀ ਲੋਕ ਕਿਹਾ ਜਾਂਦਾ, ਠੀਕ ਹੈ। ਭਾਰਤੀ ਲੋਕਾਂ ਦੇ ਜੀਵਨ ਦੇ ਲਗਭਗ ਹਰ ਖੇਤਰ ਵਿੱਚ ਵਖਰੀਵਾਂ ਪਾਇਆ ਜਾਂਦਾ ਹੈ, ਹਰ ਖੇਤਰ ਵਿੱਚ, ਜਾਂ ਵੱਖਰਾਪਣ ਵੀ ਲਿਖ ਸਕਦੇ ਹੋ, ਵੱਖਰਾਪਣ ਲਿਖ ਲਓ, ਵੱਖਰਾਪਣ ਪਾਇਆ ਜਾਂਦਾ ਹੈ, ਵੱਖਰਾਪਣ ਪਾਇਆ ਜਾਂਦਾ ਹੈ। ਇਹ ਤੁਹਾਡਾ ਦੂਜਾ ਕੁਐਸਚਨ ਸੀ ਬੱਚਿਓ, ਠੀਕ ਹੈ। ਤਾਂ 187 ਭਾਸ਼ਾਵਾਂ ਟੋਟਲ ਬੋਲੀਆਂ ਜਾਂਦੀਆਂ, ਉਹਨਾਂ ਵਿੱਚੋਂ ਜਿਹੜੀਆਂ 97% ਭਾਸ਼ਾਵਾਂ ਉਹ ਜਿਹੜੀਆਂ ਕਿਹੜੀਆਂ ਬੋਲੀਆਂ ਜਾਂਦੀਆਂ, ਉਹਦੇ ਵਿੱਚ ਜਿਹੜਾ ਕੀ ਆ 187 ਭਾਸ਼ਾਵਾਂ ਬੋਲੀਆਂ ਜਾਂਦੀਆਂ। 97% ਭਾਰਤ 'ਚ 23 ਭਾਸ਼ਾਵਾਂ ਬੋਲੀਆਂ ਜਾਂਦੀਆਂ। ਅਤੇ ਭਾਰਤ ਦੇ ਜੇ ਸੰਵਿਧਾਨ ਦੀ ਗੱਲ ਕੀਤੀ ਜਾਵੇ, ਜੇ ਭਾਰਤ ਦੇ ਸੰਵਿਧਾਨ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਕੀ ਹੈ, ਸਿਰਫ ਰਾਜੇ 22 ਭਾਸ਼ਾਵਾਂ ਨੂੰ ਵੀ ਮਾਨਤਾ ਪ੍ਰਾਪਤ ਹੈ, ਇਸ ਗੱਲ ਦਾ ਤੁਸੀਂ ਖਾਸਾ ਧਿਆਨ ਰੱਖਣਾ, ਠੀਕ ਹੈ। ਸਿਰਫ 22 ਭਾਸ਼ਾਵਾਂ ਨੂੰ ਹੀ ਜਿਹੜੀ ਮਾਨਤਾ ਪ੍ਰਾਪਤ ਹੈ। ਹੁਣ ਦੇਖ ਲਓ, ਜਿਹੜਾ ਮੈਂ ਤੁਹਾਨੂੰ ਵੈਸੇ ਦੱਸ ਦਿੰਦਾ ਬੱਚਿਓ, ਕੀ ਕਿਹਾ ਇਹਨਾਂ ਨੇ, ਭਾਰਤੀ ਸੱਭਿਆਚਾਰ ਵਿੱਚ ਕਿਸ ਤਰ੍ਹਾਂ ਦੀਆਂ ਅਨੇਕਾਂ ਥਾਵਾਂ ਪਾਈਆਂ ਜਾਂਦੀਆਂ ਹਨ, ਕਿਸ ਤਰ੍ਹਾਂ ਦੀਆਂ ਅਨੇਕਾਂ, ਇਹੋ ਜਿਹੀਆਂ ਅਨੇਕਾਵਾਂ ਪਾਈਆਂ, ਮਤਲਬ ਬੱਚੇ ਦੇਖੋ, ਇਹ ਕਿਹਾ ਜਾ ਸਕਦਾ ਭਾਰਤ ਦੇ ਹਰੇਕ 10 ਕਿਲੋਮੀਟਰ
ਦੇ ਫਾਸਲੇ ਤੇ ਜਾ ਕੇ ਵੱਖਰਾਪਣ ਪਾਇਆ ਜਾਂਦਾ ਹੈ। ਤੁਸੀਂ ਬਾਹਲੀ ਦੂਰ ਨਾ ਜਾਓ ਬੱਚੋ, ਪਿੰਡ ਦੀ ਗੱਲ ਹੀ ਦੇਖ ਲਓ, ਇੱਕ ਪਿੰਡ ਦੇ ਵਿੱਚ ਹੀ ਕਿੰਨਾ ਕਿੰਨਾ ਵੱਖਰਾਪਣ ਪਾਇਆ ਜਾਂਦਾ ਹੈ ਨਾ। ਸੋ ਦੈਟ ਇਸ ਗੱਲ ਦਾ ਧਿਆਨ ਰੱਖਣਾ ਵੀ ਵੱਖਰਾਪਣ ਹੀ ਪੁੱਛਿਆ, ਤੁਸੀਂ ਇਹਦੇ 'ਚ ਕੁਝ ਲੈਣਾ ਆਪਦੇ ਕੋਲੋਂ ਵੀ ਜੋੜ ਦਿਓ, ਜਿੰਨੀਆਂ ਮਰਜ਼ੀ ਜੋੜ ਦਿਓ, ਕੋਈ ਦਿੱਕਤ ਨਹੀਂ, ਪਰ ਉਹ ਵੱਖਰੇਪਣ ਨੂੰ ਦਰਸਾਉਂਦੀਆਂ ਹੋਣੀਆਂ ਚਾਹੀਦੀਆਂ। ਬੱਚੇ ਦੇਖੋ ਇਹਦਾ ਮਤਲਬ ਇਹ ਹੈ ਸਿਰਫ ਵੀ ਇਹ ਚੀਜ਼ ਹੈ ਹਨਾ, ਵੀ ਇਹ ਦੱਸਤਾ ਇਹਨਾਂ ਨੇ ਆਪਦੀ ਬਾਡੀ ਦੱਸਤੀ, ਪਰ ਆਪਣਾ ਆਪਦਾ ਵੀ ਦਿਮਾਗ ਕੰਮ ਕਰਦਾ ਹੈ। ਆਪਾਂ ਵੀ ਦੇਖਣਾ ਵੀ ਕੀ ਹੋਰ ਕੀ ਵੱਖਰਾਪਣ ਪੈਂਦਾ, ਖਾਣਾ ਪੀਣਾ ਸਾਰਿਆਂ ਦਾ ਵੱਖਰਾਪਣ ਹੁੰਦਾ, ਰਹਿਣ ਸਹਿਣ ਸਾਰਿਆਂ ਦਾ ਵੱਖਰਾਪਣ ਹੁੰਦਾ ਹੈ ਨਾ, ਤਾਂ ਸਾਰਿਆਂ ਦੇ ਮੇਲੇ ਤਿਉਹਾਰ ਸਾਰਾ ਕੁਛ ਮਤਲਬ ਅਲੱਗ ਅਲੱਗ ਪਾਇਆ ਜਾਂਦਾ ਹੈ। ਤਾਂ ਆਪਾਂ ਮਤਲਬ ਚੱਲਦੇ ਹਾਂ ਬੱਚੇ, ਠੀਕ ਹੈ, ਅਗਲੇ ਨੈਕਸਟ ਕੁਐਸਚਨ ਦੇ ਵੱਲ। ਸੋ ਦੈਟ ਧਿਆਨ ਦੇਣਾ ਇਸ ਗੱਲ ਦਾ, ਆਪਾਂ ਅਗਲਾ ਕੁਐਸਚਨ ਜਿਹੜਾ ਲਾਸਟ ਕੁਐਸਚਨ ਹੈ ਉਹ ਕਰਦੇ ਹਾਂ ਅੱਜ ਦੇ ਦਿਨ ਦਾ, ਠੀਕ ਹੈ। ਸੋ ਦੈਟ ਚਲੋ ਤੀਸਰਾ ਕੁਐਸਚਨ ਦੇਖਦੇ ਹਾਂ ਬੱਚੇ। ਬੱਚੇ ਇਹ ਵੀਡੀਓ ਹੈ ਜਿਹੜੀ, ਅੱਜ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਵੱਡੀ ਬਿਮਾਰੀ ਲੱਗੀ ਹੋਈ ਆ ਬੱਚਿਆਂ ਨੂੰ, 10ਵੀਂ 12ਵੀਂ ਦੇ ਵਿੱਚੋਂ ਬੱਚੇ ਨਹੀਂ ਪਾਸ ਹੁੰਦੇ, ਪਾਸ ਨਹੀਂ ਹੋਇਆ ਜਾਂਦਾ ਬੱਚੇ, ਠੀਕ ਹੈ। ਤਾਂ ਮੇਰਾ ਇੱਕੋ ਇੱਕ ਉਦੇਸ਼ ਹੈ, ਠੀਕ ਹੈ, ਤੁਹਾਡਾ ਵੀ ਇੱਕੋ ਉਦੇਸ਼ ਹੋਣਾ ਚਾਹੀਦਾ, ਵੱਧ ਤੋਂ ਵੱਧ ਬੱਚਿਆਂ ਦੀ ਜਿਹੜੀ ਕੀ ਹੈ ਹੈਲਪ ਕਰਨੀ ਚਾਹੀਦੀ ਹੈ, ਤਾਂ ਆਪਾਂ ਕਰਨੀ ਹੈ, ਠੀਕ ਹੈ ਬੱਚੇ, ਇਸ ਗੱਲ ਦਾ ਧਿਆਨ ਰੱਖਣਾ ਆਪਾਂ ਜਿਹੜੀ ਕੀ ਹੈ ਵੱਧ ਤੋਂ ਵੱਧ ਬੱਚਿਆਂ ਦੀ ਹੈਲਪ ਕਰਨੀ ਹੈ, ਠੀਕ ਹੈ। ਅਤੇ ਹੈਲਪ ਇਸੇ ਤਰ੍ਹਾਂ ਹੀ ਹੋਊਗੀ ਵੀ ਜਿਹੜੇ ਬੱਚੇ ਵਿਚਾਰੇ ਫੀਸਾਂ ਭਰ ਭਰ ਕੇ ਕੋਚਿੰਗ ਨਹੀਂ ਲੈ ਸਕਦੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ, ਠੀਕ ਹੈ। ਆਪਾਂ ਅਗਲਾ ਕੁਐਸਚਨ ਬੱਚੇ, ਜਿਹੜਾ ਮੋਸਟ ਇੰਪੋਰਟੈਂਟ ਕੁਐਸਚਨ, ਠੀਕ ਹੈ, ਧਿਆਨ ਰੱਖਣਾ। ਬਹੁਤ ਵਾਰ ਕੁਐਸਚਨ ਇਹ ਪੁੱਛਿਆ ਗਿਆ, ਠੀਕ ਹੈ ਬੱਚੇ, ਜਦੋਂ ਅਰੁਣਾਚਲ ਵਿੱਚ ਅਜੇ ਸੂਰਜ ਨਿਕਲ ਹੀ ਰਿਹਾ ਹੁੰਦਾ ਹੈ, ਤਾਂ ਗੁਜਰਾਤ ਵਿੱਚ ਅਜੇ ਰਾਤ ਹੀ ਹੁੰਦੀ ਹੈ, ਵਿਆਖਿਆ ਕਰੋ ਕੀ ਕਿਹਾ ਹੈ ਬੱਚੇ। ਪਹਿਲਾਂ ਕੁਐਸਚਨ ਬੱਚੇ, ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖਣਾ, ਇੱਕ ਗੱਲ ਧਿਆਨ ਦੇ ਵਿੱਚ ਰੱਖ ਲਓ, ਉਹ ਇਹ ਰੱਖੋ SST ਜਿਹੜੇ ਜਿਹੜੇ ਬੱਚਿਆਂ ਨੂੰ ਔਖੀ ਲੱਗਦੀ ਹੈ ਨਾ, ਇੱਕ ਗੱਲ ਟੈਕਨੀਕ ਧਿਆਨ ਦੇ ਵਿੱਚ ਰੱਖੋ, SST ਔਖੀ ਨਹੀਂ, SST ਨੂੰ ਸਮਝਣਾ ਔਖਾ, SST ਨਹੀਂ ਔਖੀ, SST ਨੂੰ ਸਮਝਣਾ ਔਖਾ। ਅਗਰ ਤੁਸੀਂ ਇੱਕ ਵਾਰੀ ਸਮਝ ਕੇ ਕਰਕੇ SST ਨੂੰ, ਤਾਂ SST ਮੈਂ ਕਹਿੰਦਾ ਬਿਲਕੁਲ ਵੀ ਔਖੀ ਨਹੀਂ ਹੈ, SST ਬਿਲਕੁਲ ਔਖੀ ਨਹੀਂ ਹੈ ਬੱਚੇ, ਧਿਆਨ ਰੱਖਿਓ ਇਸ ਗੱਲ ਦਾ। ਮੈਂ ਕਹਿੰਦਾ ਮੇਰੇ ਨਾਲ, ਮੈਂ ਤੁਹਾਡਾ ਆਪਣਾ ਗੁਰਸੇਵ ਸਰ, ਮੈਂ ਤੁਹਾਡੇ ਨਾਲ ਹੈ, ਬਿਲਕੁਲ ਗੁਲਾਮ ਕਰ ਦੂੰਗਾ SST, ਬਸ ਇੱਕ ਟੈਕਨੀਕ ਅਪਣਾ ਲਓ ਬੱਚਿਓ। ਪਰ ਟੈਕਨੀਕ ਇਹ ਹੈ ਵੀ ਮੈਂ ਤੁਹਾਨੂੰ ਦੱਸਦਾ ਵੀਡੀਓ ਦੇ ਬਾਅਦ ਦੱਸਦਾ, ਠੀਕ ਹੈ, ਫਿਰ ਆਪਾਂ ਉਹਨਾਂ ਚਿਰ ਤੁਸੀਂ ਜੁੜੇ ਰਹੋ, ਠੀਕ ਹੈ। ਐਂਡ ਵੀਡੀਓ ਦੇ ਐਂਡ 'ਤੇ ਜਾ ਕੇ ਜ਼ਰੂਰ ਮੈਂ ਤੁਹਾਨੂੰ ਦੱਸੂਗਾ ਵੀ ਉਹ ਟੈਕਨੀਕ ਕਿਹੜੀ ਹੈ, ਠੀਕ ਹੈ, ਨਾ ਤੁਹਾਨੂੰ SST ਸੌਖੀ ਲੱਗਣ ਲੱਗ ਜਾਏ ਤਾਂ ਤੁਸੀਂ ਕਹਿ ਦਿਓ ਬੱਚੋ, ਠੀਕ ਹੈ। ਹੁਣ ਦੇਖੋ ਬੱਚੋ ਕੀ ਕਿਹਾ ਹੈ, ਜਦੋਂ ਅਰੁਣਾਚਲ ਇੱਕ ਰਾਜ ਹੈ, ਇੱਕ ਸਟੇਟ ਹੈ, ਕਿਹਦਾ, ਭਾਰਤ ਦਾ, ਠੀਕ ਹੈ, ਅਰੁਣਾਚਲ ਵਿੱਚ ਸੂਰਜ ਨਿਕਲ ਰਿਹਾ ਹੁੰਦਾ, ਅਰੁਣਾਚਲ ਦੇ ਵਿੱਚ ਤਾਂ ਦਿਨ ਚੜ੍ਹ ਰਿਹਾ ਹੁੰਦਾ, ਪਰ ਅਗਰ ਗੱਲ ਕਰੀਏ ਅਸੀਂ ਗੁਜਰਾਤ ਦੀ, ਤਾਂ ਪਰ ਗੁਜਰਾਤ ਦੇ ਵਿੱਚ ਹਜੇ ਰਾਤ ਹੀ ਹੁੰਦੀ ਹੈ। ਆਪਾਂ ਕਹਿ ਦਿੰਦੇ ਹਾਂ ਆਪਾਂ ਨੂੰ ਕਿਤੇ ਇਹ ਵੀ ਭਾਰਤ ਜਿਹੜਾ ਆਪਣਾ ਇੰਡੀਆ ਹੈ, ਇਹਦੇ 'ਚ ਕਿਤੇ ਸਾਰੇ ਕਿਤੇ ਕਿਹੜੇ ਟਾਈਮ ਮਤਲਬ ਦਿਨ ਚੜ੍ਹਦਾ, ਇਸ ਤਰ੍ਹਾਂ ਨਹੀਂ ਹੁੰਦਾ ਬੱਚੇ, ਠੀਕ ਹੈ। ਇਹ ਬਹੁਤ ਕਨਸੈਪਟ ਡੂੰਘੇ ਆ, ਠੀਕ ਹੈ, ਇਹ ਗਵਰਨਮੈਂਟ ਜੋਬ ਦੇ ਵਿੱਚ ਕਨਸੈਪਟ ਬਹੁਤ ਸਮਝਾਏ ਹੋਏ ਆ ਮੈਂ, ਠੀਕ ਹੈ, ਪਰ ਤੁਹਾਨੂੰ ਇੰਨਾ ਡੀਪਲੀ ਜਾਣ ਦੀ ਜ਼ਰੂਰਤ ਨਹੀਂ, ਸਿਰਫ ਤੁਸੀਂ ਇੱਥੋਂ ਤੱਕ ਸਟੇ ਰਹੋ, ਠੀਕ ਹੈ, ਆਪਾਂ ਪਰਸੈਂਟੇਜ ਬਣਾਉਂਦੇ ਹਾਂ। ਉਹਨਾਂ ਨੇ ਕਿਹਾ ਅਰੁਣਾਚਲ 'ਚ ਅਜੇ ਅਰੁਣਾਚਲ ਦੇ 'ਚ ਦਿਨ ਚੜ੍ਹਨੇ ਹੁੰਦਾ, ਅਰੁਣਾਚਲ ਦੇ ਵਿੱਚ ਤਾਂ ਦਿਨ ਚੜ੍ਹਨਾ ਸ਼ੁਰੂ ਹੋ ਜਾਂਦਾ, ਪਰ ਗੁਜਰਾਤ ਦੇ ਵਿੱਚ ਨਾ ਤਕਰੀਬਨ ਅਜੇ 2 ਘੰਟੇ ਦੀ ਰਾਤ ਬਾਕੀ ਪਈ ਹੁੰਦੀ ਹੈ, ਉੱਥੇ ਮਤਲਬ ਦਿਨ ਚੜ੍ਹਨ 'ਚ ਅਜੇ 2 ਘੰਟੇ ਬਾਕੀ ਪਏ ਹੁੰਦੇ ਆ, ਕਿਉਂ, ਵਿਆਖਿਆ ਕਰੋ, ਸੁਣੋ ਹੁਣ ਬੱਚੋ, ਦੇਖੋ, ਠੀਕ ਹੈ, ਦੇਖੋ ਬੱਚੋ ਇਹਦਾ ਆਂਸਰ ਦੇਖੋ ਤੁਸੀਂ ਹੁਣ ਜਲਦੀ, ਕੀ ਕਿਹਾ ਹੋਇਆ, ਕਲਾਸ ਥੋੜ੍ਹੀ ਜਿਹੀ ਲੰਬੀ ਜਾ ਰਹੀ ਹੈ, ਦੇਖੋ ਬੱਚੇ, ਪਰ ਕੋਈ ਗੱਲ ਨਹੀਂ, ਕਲਾਸ ਲੰਬੀ ਜਾ ਰਹੀ ਹੈ, ਕੋਈ ਦਿੱਕਤ ਨਹੀਂ, ਪਰ ਤੁਹਾਨੂੰ ਸਮਝ ਆਉਣੀ ਚਾਹੀਦੀ ਹੈ। ਅਰੁਣਾਚਲ ਪ੍ਰਦੇਸ਼ ਤੋਂ ਜਿਹੜਾ ਕਿ ਗੁਜਰਾਤ ਦੀ ਜਿਹੜੀ ਦੂਰੀ ਹੈ ਨਾ, ਗੁਜਰਾਤ ਦੀ ਜਿਹੜੀ ਬੱਚੇ ਦੂਰੀ ਹੈ ਉਹ 2933 ਕਿਲੋਮੀਟਰ ਹੈ, 2933 ਕਿਲੋਮੀਟਰ ਹੈ, 2933 ਕਿਲੋਮੀਟਰ ਦੂਰ ਹੈ ਅਰੁਣਾਚਲ ਪ੍ਰਦੇਸ਼ ਤੋਂ ਗੁਜਰਾਤ, ਠੀਕ ਹੈ, ਇੰਨਾ ਦੂਰ ਹੈ, ਠੀਕ ਹੈ, ਇਸ ਗੱਲ ਦਾ ਧਿਆਨ ਰੱਖਣਾ, ਠੀਕ ਹੈ ਬੱਚੋ।
इस तरह दोहां विच इस तरह इस तरह दोहां विच की है बच्चो 29 डिग्री 12 दा दिशांतरी अंतर है। टेंशन नहीं लेनी बच्चों इस गल की, ठीक है। इस कारण जेड़ा कि बच्चे देखो अरुणाचल प्रदेश की दूरी पता लगा कि 2937 किलोमीटर है, तो इन्होंने 29 डिग्री 12 मिनट का जो दिशांतरी अंतर है। मैं बाद च दस दूँ दिशांतरी अंतर की होंगे, ठीक है बच्चो। ये कारण की है, इस कारण जेड़ा कि बच्चो अरुणाचल निकलन वाले जिहड़ा अरुणाचल विच निकलन वाला सूरज हुंदा ना, अरुणाचल विच निकलन वाले सूरज दा प्रकाश है जिहड़ा, मतलब ओहदियां जिहड़ियां किरणां है ना, ओह जिहड़ियां किरणां उस समय 2933 किलोमीटर दूर होने कारण विच दिखाई नहीं दिंदा, दिखाई नहीं दिंदा ठीक है। 2 घंटे तक आ गई ना उही गल जिहड़ी मैं तुहानू शुरू च कही सी बच्चों, ठीक है। 2 घंटे तक गति करदी हुई धरती, 2 घंटे तक गति करदी हुई धरती है जी, वह की है जद सूरज दे सूरज के सामने पहुंचनी है तद उदो की है जद गुजरात में सूरज का जो बच्चों प्रकाश है, सूरज का प्रकाश होता है, ठीक है, उदो सूरज के जाके जो प्रकाश होता है, इसलिए जो है बच्चों इसलिए बच्चों की है जदों अरुणाचल प्रदेश विच सूरज जदों अरुणाचल प्रदेश जिहड़ा कि सूरज निकल रहा हुंदा है तां गुजरात विच अजे तां गुजरात विच अजे की है रात ही चल रही हुंदी है, ठीक है। हुण देखो बच्चे जल्दी देखो बच्चे थोड़ा जिहा देखो, उन्होंने पूछा लॉजिक समझो, इहनूं गल्लां समझना फिर मैं तुहानूं खुशखबरी दूंगा, ठीक है, जिहड़ी मैं तुहानूं दस्सां टैक्निक जिहड़ी वरतनी है। उन्होंने पूछा जदों अरुणाचल प्रदेश च सूरज निकल रहा हुंदा, मतलब दिन चढ़ रहा हुंदा है, ਤਾਂ ਉਦੋਂ ਕੀ ਹੈ ਗੁਜਰਾਤ ਦੇ ਵਿੱਚ ਹਜੇ 2 ਘੰਟੇ ਦੀ ਰਾਤ ਬਾਕੀ ਹੁੰਦੀ ਹੈ, ਮਤਲਬ ਜਦੋਂ ਅਰੁਣਾਚਲ 'ਚ ਸੂਰਜ ਨਿਕਲ ਗਿਆ ਨਾ ਤਾਂ ਜਿਹੜਾ ਗੁਜਰਾਤ ਹੈ ਗੁਜਰਾਤ ਦੇ ਵਿੱਚ ਹਜੇ ਦਿਨ ਚੜ੍ਹਨ ਨੂੰ 2 ਘੰਟੇ ਪਏ ਹੁੰਦੇ, ਮਤਲਬ 2 ਘੰਟੇ ਦੀ ਰਾਤ ਬਾਕੀ ਹੁੰਦੀ ਹੈ। ਇਹਦਾ ਦੱਸਣਾ ਸੀ ਬੱਚੇ, ਦੇਖੋ ਜਿਹੜਾ ਅਰੁਣਾਚਲ ਪ੍ਰਦੇਸ਼ ਹੈ, ਮੈਂ ਇਹ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਉਣਾ ਥੋੜ੍ਹਾ ਜਿਹਾ। ਮੰਨ ਲਓ ਆਹ ਅਰੁਣਾਚਲ ਪ੍ਰਦੇਸ਼ ਹੈ, ਇੱਥੋਂ ਇੱਧਰਲੇ ਅਰੁਣਾਚਲ ਪ੍ਰਦੇਸ਼ ਹੈ, ਆਹ ਮੰਨ ਲਓ ਗੁਜਰਾਤ ਰਹਿ ਗਿਆ, ਹੈ ਨਾ, ਆਹ ਗੁਜਰਾਤ ਰਹਿ ਗਿਆ, ਇਹਦੇ ਵਿਚਕਾਰ ਜਿਹੜੀ ਦੂਰੀ ਹੈ ਨਾ ਉਹ 2900 ਕਿਲੋਮੀਟਰ ਹੈ, 2900 ਕਿਲੋਮੀਟਰ ਹੈ। ਜਿਵੇਂ ਦੇਖੋ ਕੋਈ ਇੱਕ ਸ਼ਹਿਰ ਕਿਸੇ ਸ਼ਹਿਰ ਤੋਂ ਮੰਨ ਲਓ ਆਪਾਂ ਕਹਿੰਦੇ 40 ਕਿਲੋਮੀਟਰ ਦੂਰ ਹੈ, ਤਾਂ ਉਸੇ ਤਰ੍ਹਾਂ ਜਿਹੜਾ ਕੀ ਹੈ ਅਰੁਣਾਚਲ ਪ੍ਰਦੇਸ਼ ਹੈ ਉਹ ਕੀ ਗੁਜਰਾਤ ਤੋਂ ਬੱਚੇ ਜਿਹੜਾ ਕੀ ਹੈ 2933 ਕਿਲੋਮੀਟਰ ਦੂਰ ਹੈ। ਤਾਂ ਜੇ ਇੰਨੀ ਦੂਰੀ ਹੋਊਗੀ ਬੱਚਿਓ, ਤੁਹਾਨੂੰ ਪਤਾ ਵਾਤਾਵਰਨ ਦੇ ਵਿੱਚ ਵੀ ਚੇਂਜ ਆਉਂਦੀ ਹੈ, ਵਾਤਾਵਰਨ ਵੀ ਚੇਂਜ ਹੁੰਦਾ ਰਹਿੰਦਾ, ਹੈ ਨਾ। ਇੱਥੇ ਆਪਾਂ ਦੇਖਦੇ ਹਾਂ ਨਾਲ ਦੇ ਪਿੰਡ ਮੀਂਹ ਪੈ ਗਿਆ ਹੁੰਦਾ, ਆਪਣੇ ਪਿੰਡ ਮੀਂਹ ਨਹੀਂ
29-33 किलोमीटर की दूरी है, दोवां दे विचकार इहनूं तो ज्यादा ज्यादा करने की जरूरत नहीं है, ठीक है। वैसे 29 डिग्री 12 मिनट का जिहड़ा कि दशांतरी अंतर है, याद रख सकते हो, ठीक है। इस कारण जो कि अरुणाचल के मैं मेन लॉजिक दस दिना है भी देखो बचो जी धरती है अपनी आ मान लो कि है सूरज है सन देखता मैं ठीक है आ अपनी कर्म वाली धरती है ये अपनी कर्म वाली जी है धरती है ठीक है। हुण सूरज इत्थे किहड़े खड़ना ही खड़ना इत्थे इहड़े इत्थे खड़ना ही खड़ना हुण मैनूं दसो भी जिहड़ा की है बचो जिहड़ा अपनी धरती है उह धरती घूमदी है जां सूरज घूमदा ਤਾਂ ਬੱਚੋ ਸੂਰਜ ਜਿਹੜਾ ਖੜਾ ਰਹਿੰਦਾ ਧਰਤੀ ਦੇ ਅੱਗੇ ਪਿੱਛੇ ਗੇੜੇ ਲਾਉਂਦੀ ਹੈ ਇਸ ਤਰ੍ਹਾਂ ਲਗਾਤੇ ਹੁਣ ਇਸ ਤਰ੍ਹਾਂ ਵਿੱਚ ਜਿਹੜੇ ਕਿ ਇਹ ਗੇੜੇ ਲਗਾਉਂਦੀ ਹੈ ਠੀਕ ਹੈ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਜਿਹੜਾ ਅਰੁਣਾਚਲ ਪ੍ਰਦੇਸ਼ ਹੈ ਨਾ ਇਹ ਭਾਰਤ ਦੇ ਪੂਰਬ ਦਿਸ਼ਾ ਦੇ ਵਿੱਚ ਜਿਹੜਾ ਕੀ ਹੈ ਈਸਟ ਦੇ ਵਿੱਚ ਜਿਹੜਾ ਕੀ ਹੈ ਸਥਿਤ ਹੈ ਇੱਥੇ ਜਦੋਂ ਦਿਨ ਚੜ ਗਿਆ ਇੱਥੇ ਜਦੋਂ ਮੇਰੀ ਗੱਲ ਸੁਣੋ ਹੁਣ ਦਿਨ ਚੜ ਗਿਆ ਧਰਤੀ ਦੇ ਇੱਧਰਲੇ ਕਿਨਾਰੇ ਤੇ ਦਿਨ ਚੜ ਗਿਆ ਕਿ ਘੁੰਮਦੀ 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 ਹੁਣ ਗੁਜਰਾਤ ਜਮਾ ਕੀ ਹੈ ਪੱਛਮ ਦੇ ਵਿੱਚ ਹੈ ਗੁਜਰਾਤ ਜਮਾ ਪੱਛਮ ਦੇ ਵਿੱਚ ਹੈ ਹੁਣ ਜਦੋਂ ਘੁੰਮੂਗੀ ਸੂਰਜ ਦੀਆਂ ਕਿਰਨਾਂ ਨੇ ਤਾਂ ਇਸ ਤਰ੍ਹਾਂ ਹੀ ਪੈਣਾ ਨਾ ਸੂਰਜ ਦੀਆਂ ਕਿਰਨਾਂ ਨੇ ਇਸ ਤਰ੍ਹਾਂ ਹੀ ਪੈਣਾ ਇਹ ਤਾਂ ਹੈ ਨਹੀਂ ਸੂਰਜ ਦਾ ਇੱਧਰਲੇ ਪਾਸੇ ਕਰਨਾ ਇੱਥੇ ਪੈਣਾ ਠੀਕ ਹੈ ਧਰਤੀ ਇੱਥੋਂ ਘੁੰਮਦੀ ਘੁੰਮਦੀ ਆਈ ਆਈ ਇੱਥੋਂ ਇੱਥੇ ਮੰਨ ਲਓ ਆਹ ਕੀ ਹੈ ਅਰੁਣਾਚਲ ਪ੍ਰਦੇਸ਼ ਹੈ ਇੱਥੋਂ ਜਦੋਂ ਘੁੰਮਦੀ ਆਊਗੀ ਇੱਧਰ ਸੂਰਜ ਦੀਆਂ ਕਿਰਨਾਂ ਪਈ ਜਾਂਦੀਆਂ ਇਹਨੇ ਘੁੰਮਦੀ ਜਾ ਕੇ ਇੱਥੇ ਜਾਵੇ ਇੱਥੇ ਕੌਣ ਹੈ ਗੁਜਰਾਤ ਹੈ ਠੀਕ ਹੈ ਹੁਣ ਧਰਤੀ ਇੱਥੋਂ ਘੁੰਮਦੀ ਘੁੰਮਦੀ ਆਊਗੀ ਜਦੋਂ ਸੂਰਜ ਦੇ ਸਾਹਮਣੇ ਆਊਗੀ ਤਾਂ ਬੱਚੇ ਫੇਰ ਹੀ ਉਹਦੇ ਤੇ ਕਿਰਨਾਂ ਪੈਣਗੀਆਂ ਨਾ ਠੀਕ ਹੈ ਹੁਣ ਸੂਰਜ ਦੀਆਂ ਕਿਰਨਾਂ ਤਾਂ ਇੱਧਰ ਨੂੰ ਹੈ ਇੱਧਰ ਨੂੰ ਅਰੁਣਾਚਲ ਪ੍ਰਦੇਸ਼ ਦੇ ਹੁਣ ਗੁਜਰਾਤ ਇੱਧਰਲੇ ਪਾਸੇ ਰਹਿ ਗਿਆ ਠੀਕ ਹੈ ਹੁਣ ਦੱਸੋ ਇੱਥੇ ਕਿਵੇਂ ਕਿਰਨਾਂ ਪੈਣਗੀਆਂ ਸੋ ਦੈਟ ਜਦੋਂ ਇਹ ਧਰਤੀ ਘੁੰਮਦੀ ਘੁੰਮਦੀ ਸੂਰਜ ਦੀਆਂ ਕਿਰਨਾਂ ਦੇ ਸਾਹਮਣੇ ਆਊਗੀ ਬੱਚਿਓ ਤਾਂ ਉਦੋਂ ਹੀ ਇੱਥੇ ਕੀ ਹੈ ਕਿਰਨਾਂ ਮਤਲਬ ਇਹ 2 ਘੰਟੇ ਦੇ ਵਿੱਚ ਦੂਰੀ ਤੈਅ ਕਰਦੀ ਹੈ ਇੱਥੋਂ ਲੈ ਕੇ ਇੱਥੋਂ ਤੱਕ ਜਦੋਂ ਆਉਂਦੀ ਠੀਕ ਹੈ ਇਸ ਗੱਲ ਦਾ ਧਿਆਨ ਰੱਖਣਾ ਠੀਕ ਹੈ 2900 ਕਿਲੋਮੀਟਰ ਦੀ ਦੂਰੀ ਹੋਣ ਕਰਕੇ ਕੀ ਹੈ ਇਹੀ ਫਰਕ ਹੈ ਜਦੋਂ ਕੀ ਹੈ ਮੋਸਟ ਇੰਪੋਰਟੈਂਟ ਕੁਐਸਚਨ ਹੈ ਬੱਚੋ ਮੈਂ ਤੁਹਾਨੂੰ ਵਾਰ ਵਾਰ ਫਿਰ ਕਹਿ ਰਿਹਾ ਕੁਐਸਚਨ ਨੂੰ ਚੰਗੀ ਤਰ੍ਹਾਂ ਕਰਦੇ ਜੇ ਵੈਸੇ ਜਿੰਨੇ ਮੈਂ ਕੁਐਸਚਨ ਕਰਾ ਰਿਹਾ ਸਾਰੇ ਮੋਸਟ ਇੰਪੋਰਟੈਂਟ ਹੀ ਕਰਵਾ ਰਿਹਾ ਠੀਕ ਹੈ ਕੋਈ ਵੀ ਕੁਐਸਚਨ ਅਨਇੰਪੋਰਟੈਂਟ ਨਹੀਂ ਗਾ ਇਸ ਗੱਲ ਦਾ ਧਿਆਨ ਰੱਖਣਾ ਠੀਕ ਹੈ ਸੋ ਦੈਟ ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ ਬੱਚੇ ਜੁੜੇ ਰਹੋ ਗੁਰਸੇਵ ਇੰਸਟੀਚਿਊਟ ਦੇ ਨਾਲ ਠੀਕ ਹੈ ਹਰ ਇੱਕ ਬੱਚੇ ਤੱਕ ਜਿਹੜੀ ਕੀ ਹੈ ਬੱਚੇ ਉਹ ਮੇਰੀ ਵੀਡੀਓ ਜਿਹੜੀ ਉਹ ਪਹੁੰਚਣੀ ਚਾਹੀਦੀ ਹੈ ਹਰ ਇੱਕ ਬੱਚੇ ਦੀ ਅੱਜ ਪੰਜਾਬ ਨੂੰ ਮੇਰੀ ਜ਼ਰੂਰਤ ਹੈ ਠੀਕ ਹੈ ਬੱਚਿਓ ਤਾਂ ਉਹ ਜ਼ਰੂਰਤ ਨੂੰ ਤੁਸੀਂ ਪੂਰਾ ਕਰਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਬੱਚੇ ਤੱਕ ਮੈਂ ਨਹੀਂ ਕਹਿੰਦਾ ਲਾਈਕ ਕਰੋ ਠੀਕ ਹੈ ਪਰ ਹਰ ਇੱਕ ਬੱਚੇ ਤੱਕ ਪਹੁੰਚਣੀ ਜ਼ਰੂਰ ਚਾਹੀਦੀ ਹੈ ਬੱਚੇ ਵੀਡੀਓ ਠੀਕ ਹੈ ਇਹ ਨਹੀਂ ਕਹਿੰਦਾ ਮੈਨੂੰ ਲਾਈਕ ਨਾਲ ਕੋਈ ਮਤਲਬ ਨਹੀਂ ਹੈ ਯਾਰ ਠੀਕ ਹੈ ਮੈਨੂੰ ਕੋਈ ਲਾਈਕ ਨਾਲ ਮਤਲਬ ਨਹੀਂ ਕੋਈ ਕਮੈਂਟਬਾਜ਼ੀ ਨਾਲ ਮਤਲਬ ਨਹੀਂ ਹੈ ਪਰ ਹਰ ਇੱਕ ਬੱਚੇ ਤੱਕ ਪਹੁੰਚਣੀ ਜ਼ਰੂਰ ਚਾਹੀਦੀ ਹੈ ਕਮੈਂਟ ਮੈਂ ਇਸ ਕਰਕੇ ਕਹਿਣਾ ਹੁੰਦਾ ਤੁਹਾਨੂੰ ਕਰਨ ਲਈ ਵੀ ਤਾਂ ਜੋ ਸਾਨੂੰ ਪਤਾ ਲੱਗੇ ਵੀ ਯਾਰ ਤੁਸੀਂ ਵਾਕਈ ਮੇਰੀਆਂ ਵੀਡੀਓ ਜਿਹੜੀਆਂ ਤੁਹਾਨੂੰ ਮੇਰੀਆਂ ਕਲਾਸਾਂ ਹੈਗੀਆਂ ਤੁਹਾਨੂੰ ਵਧੀਆ ਲੱਗ ਰਹੀਆਂ ਠੀਕ ਹੈ ਤਾਂ ਕੋਈ ਪਤਾ ਵੀ ਤਾਂ ਲੱਗੇ ਠੀਕ ਹੈ ਸੋ ਦੈਟ ਕਮੈਂਟ ਬਹੁਤ ਜ਼ਰੂਰੀ ਹੈ ਬੱਚੋ ਦੱਸਦੇ ਰਹਿ ਕਰੋ ਕੋਈ ਚੀਜ਼ ਦੀ ਜ਼ਰੂਰਤ ਤਾਂ ਵੀ ਦੱਸਦੇ ਰਹਿ ਕਰੋ ਏ ਸੀ ਆਈ ਦਾ ਆਪਣਾ ਕੱਲ੍ਹ ਨੂੰ ਜਿਹੜੀ ਕਿ ਹੈ ਬੱਚੇ ਆਪਾਂ ਸਾਇੰਸ ਦੀ ਵੀਡੀਓ ਲੈ ਕੇ ਆਵਾਂਗੇ ਠੀਕ ਹੈ ਸੋ ਦੈਟ ਜੈ ਹਿੰਦ ਮਿਲਦੇ ਹਾਂ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ।